सत श्री अकाल जी एंड गुड मॉर्निंग टू ऑल। की हाल चाल है जी साडे सारे दर्शकों का? उम्मीद करते हैं सारे जने वैसे बिल्कुल ठीक ठाक होवोंगे। आले दुआले बहुत कुछ चल रहा है पर अजिहे दे विच पॉजिटिव रहना साडा सारयां दा बहुत ज़्यादा जरूरी है। इन्हां दिनां दे विच स्टूडेंट्स बहुत ज़्यादा खुश ने क्योंकि समेस्टर छुट्टियां जिहड़ियां ने उन्हां नूं होण जा रही ने। दिसंबर दे विच कई जिहड़े स्टूडेंट्स है उह फ्री हो जा रहे ने पूरे महीने दीआं छुट्टियां। और दिसंबर दा जिहड़ा महीना हुंदा वैसे ही ईवेंट्स वगैरह बहुत सारे चलते हैं, बहुत सारिया रौनकां हुंदियां ने। पिछले साल हालांकि रौनकां अधूरियां रहियां क्योंकि कोविड करके जिहड़ा है बहुत सारे ईवेंट्स नहीं हो पाए, पर इस बार जिहड़ी है थोड़ा थोड़ा खुल चुकिया है। हुण काफ़ी हद तक जिहड़े कुछ ईवेंट्स ने वह करवाण जा रहे ने, वह शुरू होण जा रहे ने। और हालांकि नवे वेरियंट करके थोड़ा जिहा फिर भी कोशिश की जा रही है कि किसी किस्म का जिहड़ा है कोई लॉकडाउन ना लगे या फिर स्थिति जिहड़ी है वह पहलां वर्गी ना होए। उहदे विच साडी सारिआं दी जिम्मेवारी जिहड़ी है वह बनदी है कि अपने तौर दे उत्ते जिहड़े प्रीकॉशनस है वह जरूर लैणा, पर ईवेंट्स जिहड़े होण जा रहे ने उहनां दा हिस्सा जिहड़ा है वह जरूर बणिओ क्योंकि इस वेले पॉजिटिव हालातों की सानू सारे बहुत ज़्यादा लोड़ है। अजिहा ही एक ईवेंट 19 दिसंबर को होने जा रहा जिन्हों की टीम आ साडे को बैठी हुई है। टीम तो खैर तुसी सारे जानते ही हो, फोक टर्बिनेटर टीम साडे को पहला भी आ चुकी है और सरी दे विच ओवरऑल बीसी दे विच अजकल धड़ल्ले नाल इन्हां दे ईवेंट बहुत ज़्यादा चल रहे हैं। फोक टर्बिनेटर की टीम साडे नाल जुड़ी हुई है तो ईवेंट जिहड़ा करवाया जा रहा है ईशाने पंजाब की टीम के वलों करवाया जा रहा है। इस ईवेंट दे विच की कुछ होने जा रहा है, किहड़ियां होर टीमां शामिल होणगियां, कौन कौन शिरकत करन जा रहा है, की रौनकां लगनगियां, इस संबंधी असीं गल्लां-बातां करांगे। तो शो दे विच मैं अपने सारे कॉलर्स नूं कह दां जिहड़े कॉल करना चाहुंदे ने वह कॉल कर सकदे ने, लाइव गल्लां-बातां करांगे। तो जिहड़े फेसबुक दे उत्ते दर्शक जुड़ना चाहुंदे ने वह फेसबुक दे उत्ते अपनी डिमांड, अपनी जिहड़ी कोई भी उहनां दी हैगी है ये सोंग सुनना या आह वाला सुना दो, ये कोई भी थोड़ी डिमांड है वह फेसबुक पर मैसेज कर सकते हो। नाल दी नाल थोड़े फेसबुक दे उत्ते मैसेज भी असीं पढ़ते रहेंगे तो उन्हां संबंधी गल्लां-बातां करते रहेंगे। सो फोक टर्बिनेटर दी इत्थे टीम नाल जुड़ी हुई है, स्वागत जी थोड़े सारे आंदा चैनल पंजाबी ते। सत श्री अकाल जी, बहुत बहुत धन्यवाद। अज थोड़ी टीम जो भी आती है तो बहुत सारिया चीज़ा नाल लैके ही आती है, मैंने पता अज भी थोड़े को बहुत सारा भंडार होना। तो मैं इंट्रोड्यूस नाल करवादा शाने पंजाब टीम तो मनदीप सरकारिया जी भी साडे जुड़े हुए ने जिहड़े कि ईवेंट कराने जा रहे हैं 19 तरीक नूं, ते इन्हां दे ईवेंट दे विच बहुत सारिया रौनकां लगन जा रहीआं ने। अज शुरुआत करदे आं थोड़े तो, फोक टर्बिनेटर की टीम जिहड़ी है पिछले काफ़ी समय तो मैं देख रही हाँ बहुत ज़्यादा एक्टिव रहे हो तुसीं, जिथे माहौल बहुत ज़्यादा नैगेटिव भी होया पिया सी इन्हां दिनां च क्योंकि बहुत आले दुआले जिहड़ियां टेंशन वालियां चीज़ां चल रहीआं ने, ते अजिहे दे विच थोड़ी टीम कई ईवेंट्स विच पहुँच है, पॉजिटिव करने की कोशिश करती है लोगों को, लोग हो भी जाते हैं, की कुछ रुझान जो ओवरऑल चल रहे हैं इस संबंधी? जो रुझान का देखिए तो जो साडे डेली लाइफ से पहला तो शुरू तो आ रहा है कंटिन्यू उही आ भी कुछ जे कही खास तो परमात्मा जिवें कराई जांदा उदा ही हो रहा है सब कुछ, तो बस गाने सुना दईदे लोगों दिल खुश कर लईदे, आप खुश हो जाईदा आ जदों उन्हां दा रिस्पोंस मिलदा आ, तो यही सब कुछ चल रहा है फिलहाल। तो 19 दिसंबर नूं जो शो करवा रहे हैं वह वधिया लैवल ते साडे शाने पंजाब प्रोडक्शन टीम तो बाई जी हुणी, मनदीप बाई जी हुणी, होर भी जिहड़े भी नाल जुड़े हुए बाई जी दसणगे तुहानूं जिहड़े जिहड़े भी विच करवा रहे जिहड़े स्पोंसर हैगे आ मेन, ते नाल होर इक वड्डी एक शलाघा जो मतलब गल ये आ मतलब होर जिहड़ा लोकल टैलेंट हैगा आ साडे होर बहुत बहुत वधिया सोहना गाउंदे आ मतलब जिन्हां तों असीं भी सिखदे रहिंदे आ, असीं उहनां दे जूनियर ही आ ਤੇ ਉਹ ਵੀ ਬਾਈ ਹੁਣੀ ਨਾਲ ਲੈ ਕੇ ਆ ਰਹੇ ਆ। ਓਕੇ ਹਾਂਜੀ, ਬਹੁਤ ਸੋਹਣਾ ਗਾਉਂਦੇ ਆ ਤੇ ਲੋਕ ਬਹੁਤ ਪਸੰਦ ਕਰਨਗੇ ਕਿਉਂਕਿ ਅਸੀਂ ਆਪ ਖੁਦ ਉਹਨਾਂ ਨੂੰ ਇੰਜੋਏ ਕਰਦੇ ਹਾਂ। ਬਿਲਕੁਲ ਬਿਲਕੁਲ, ਸੋ ਇਹ ਬਹੁਤ ਵਧੀਆ ਗੱਲ ਹੈ ਵੀ ਈਵੈਂਟ ਹੁਣ ਲੋਕਲ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਲੋਕਲ ਜਿਹੜਾ ਟੈਲੈਂਟ ਆ ਉਹਨੂੰ ਸਾਹਮਣੇ ਆਉਣਾ ਚਾਹੀਦਾ ਹੈ। ਕਰਨ ਕੀ ਕਰ ਰਹੇ ਹੋ ਅੱਜ ਕੱਲ੍ਹ, ਕੀ ਕੁਛ ਚੱਲ ਰਿਹਾ? ਵੈਸੇ ਤਾਂ ਬੜੇ ਸਟੂਡੈਂਟਸ ਮੈਂ ਦੇਖੇ ਖੁਸ਼ ਵੀ ਨੇ, ਛੁੱਟੀਆਂ ਪੈ ਰਹੀਆਂ ਨੇ ਹੁਣ। ਹਾਂਜੀ ਉਹੀ ਹੈ ਜੀ, ਹੁਣ ਜਿੱਦਾਂ ਮੈਂ ਲਾਈਕ ਮੇਰੀ ਸਟੱਡੀ ਕੰਟੀਨਿਊ ਆ, ਸੋ ਹੁਣ ਸਮੈਸਟਰ ਆਫ ਹੋ ਜਾਣਾ, ਸੋ ਇੱਕ ਚਾਅ ਜਿਹਾ ਚੜਿਆ ਹੁੰਦਾ ਵੀ ਹਾਂ ਯਾਰ ਇੱਕ ਪਾਸੇ ਤਾਂ ਚਲੋ ਵਿਹਲ ਮਿਲੂਗੀ, ਸੋ ਫਿਰ ਹੁੰਦਾ ਜੀ ਇਸ ਮਿਊਜ਼ਿਕ ਵਾਲੇ ਪਾਸੇ ਆਪਾਂ ਜ਼ਿਆਦਾ ਧਿਆਨ ਲਾ ਲਈਏ, ਬਾਕੀ ਟੀਮ ਹੈਗੀ ਹੈ ਬਾਈ ਹੁਣੀ ਹੈਗੇ ਆ ਈਵੈਂਟਸ ਕਰਦੇ ਰਹਿੰਦੇ ਆ, ਅਤੇ ਹੁਣ ਆਹ ਬਿੱਗ ਈਵੈਂਟ ਜਿਹੜਾ ਹੋ ਰਿਹਾ ਆਪਣਾ 19 ਦਸੰਬਰ ਨੂੰ ਬੈਕ ਟੂ ਲਾਈਵ, ਸੋ ਇਹਦੀਆਂ ਤਿਆਰੀਆਂ ਚੱਲ ਰਹੀਆਂ ਨੇ ਜ਼ੋਰਾਂ 'ਤੇ। ਲਾਈਵ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਵੈਸੇ ਵੀ ਇੱਥੇ ਕੈਨੇਡੀਅਨ ਕਾਲਜ ਵਿੱਚ ਹੋਮਵਰਕ ਤਾਂ ਮਿਲਦਾ ਹੀ ਨਹੀਂ ਹੈ ਨਾ ਕਰਨ ਨੂੰ? ਨਹੀਂ ਹੋਮਵਰਕ ਐਂ ਤਾਂ ਹੁੰਦਾ ਹੈ, ਅਸਾਈਨਮੈਂਟ ਤਾਂ ਸਾਰਾ, ਮੈਂ ਕੇਪੀਯੂ ਸੀਗੇ ਉਦਾਂ। ਹਾਂਜੀ ਹਾਂਜੀ, ਅਸਾਈਨਮੈਂਟਸ ਵਗੈਰਾ ਸਾਰਾ ਕੁਝ ਹੁੰਦਾ, ਪਰ ਚਲੋ ਕਰ ਲਈਦਾ ਮੈਂ। ਹੋਮਵਰਕ ਕਰਨ ਦਾ ਟਾਈਮ ਮਿਲ ਜਾਏਗਾ ਨਾਲ? ਨਹੀਂ ਜੀ, ਹਜੇ ਤਾਂ ਸਾਰਾ ਕੁਝ
ਉਫੜ ਉਫੜ ਹੋਇਆ ਪਿਆ ਆ ਸੋ ਕਰ ਲੈਨੇ ਠੀਕ ਪਰ ਹੈ ਮੈਂ ਹਾਂਜੀ ਬਿਲਕੁਲ ਚਲੋ ਵਧੀਆ ਨਾਲ ਨਾਲ ਆ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਮੈਂ ਹੁਣੇ ਗੱਲ ਕੀਤੀ ਪੋਜ਼ਿਟਿਵਿਟੀ ਨੂੰ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਸਪਰੈਡ ਕਰਨ ਦੀ ਸੋ ਮਨਦੀਪ ਸਰਕਾਰੀਆ ਜੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਾਂਗੀ ਤੁਸੀਂ ਇਵੈਂਟ ਕਰਵਾਉਣ ਜਾ ਰਹੇ ਹੋ ਪਹਿਲੀ ਗੱਲ ਤਾਂ ਇਹੀ ਬਹੁਤ ਵੱਡੀ ਚੀਜ਼ ਹੈ ਕਿ ਸਾਲ ਦੇ ਐਂਡ ਦੇ ਵਿੱਚ ਇਸੀ ਐਟਲੀਸਟ ਮੌਕਾ ਮਿਲਿਆ ਕਿ ਜਿਹੜੇ ਇਵੈਂਟਸ ਪਿਛਲੇ ਸਾਲ ਪਿਛਲੇ 2 ਸਾਲਾਂ ਤੋਂ ਅਧੂਰੇ ਪਏ ਸੀ ਉਸ ਵਾਰ ਕਰਵਾਏ ਜਾ ਰਹੇ ਨੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖ ਰਹੇ ਹੋ ਕੀ ਕੁਝ ਖਾਸ ਹੋਏਗਾ ਇਸ ਇਵੈਂਟ ਦੇ ਵਿੱਚ ਇੱਥੇ ਜੀ ਇੱਕ ਤਾਂ ਸਪੈਸ਼ਲੀ ਪ੍ਰੂਫ ਆਫ ਵੈਕਸੀਨੇਸ਼ਨ ਚੈੱਕ ਹੋਊਗਾ ਡੋਰਸ ਦੇ ਉੱਪਰ ਸੋ ਕੋਈ ਸੇ ਨਹੀਂ ਸਾਰੇ ਦਰਸ਼ਕਾਂ ਨੂੰ ਕਹਾਂਗੇ ਜਿਹੜੇ ਵੀ ਆ ਰਹੇ ਨੇ ਉਹ ਕਿ ਪਲੀਜ਼ ਆਪਣਾ ਵੈਕਸੀਨੇਸ਼ਨ ਕਾਰਡ ਲੈ ਕੇ ਆਉਣ ਨਾਲ ਜੀ ਉਹ ਤੋਂ ਬਿਨਾਂ ਐਂਟਰੀ ਨਹੀਂ ਹੋਵੇਗੀ ਤੇ ਇਹ ਸ਼ੋਅ ਦਾ ਆਈਡੀਆ ਵੀ ਸਾਡੇ ਇਦਾਂ ਆਇਆ ਅਸੀਂ ਕਾਫੀ ਇਕੱਠੇ ਬੈਠਦੇ ਸੀਗੇ ਤਾਂ ਬੜੀ ਵਧੀਆ ਰੌਣਕ ਲੱਗਦੀ ਸੀ ਮਹਿਫਲ ਲੱਗਦੀ ਹੈ ਤੇ ਸਾਰੇ ਹੀ ਜਿੰਨੇ ਵੀ ਆਪਣੇ ਨਾਲ ਦੇ ਸਪੋਰਟਰ ਸ਼ਾਨੇ ਪੰਜਾਬ ਦੀ ਟੀਮ ਇਕੱਠੀ ਹੁੰਦੀ ਸੀ ਉਹ ਬੜਾ ਇੰਜੋਏ ਕਰਦੇ ਸੀ ਤੇ ਜਦੋਂ ਕਿਸਾਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਸੋਚਿਆ ਕਿ ਇੱਕ ਸ਼ੋਅ ਕਰਾਈਏ ਤਾਂ ਕਿ ਲੋਕੀ ਜੋ ਅਸੀਂ ਇੰਜੋਏ ਕਰਦੇ ਹਾਂ ਇਹ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ ਤੇ ਉਸ ਦੇ ਵਿੱਚ ਜਿੰਨੇ ਵੀ ਸਾਡੇ ਮੁੰਡੇ ਸਿੰਗਰਸ ਨਾਲ ਜੁੜੇ ਹਨ ਇਸ ਦੇ ਵਿੱਚ ਪ੍ਰੀਤ ਜੋਬਨ ਜੀ ਅਰਸ਼ ਰਿਆਜ਼ ਕਰਨਵੀਰ ਲਵਲੀ ਜਸੜ ਜਸਕਰਨ ਹੈ ਤਾਂ ਨਾਲ ਗੁਰਸ਼ਰਨ ਮੁੰਡਾ ਗੁਰਜੰਟੇ ਤੇ ਗੁਰਅਮਰਤ ਇਹ 8 ਸਿੰਗਰਸ ਉਸ ਦਿਨ ਪ੍ਰੋਪਰ ਪ੍ਰੈਕਟਿਸ ਦੇ ਨਾਲ ਤਿਆਰੀ ਦੇ ਨਾਲ ਉਸ ਦਿਨ ਪਰਫਾਰਮ ਕਰਨਗੇ ਸਾਡੇ ਆਲਮੋਸਟ ਪਲੈਨ ਤਾਂ ਪਹਿਲੇ ਸੀਗੇ ਕੁਛ ਨਾ ਕੁਛ ਕਰਨਾ ਸੋ ਤਿਆਰੀਆਂ ਕਾਫੀ ਚਿਰ ਤੋਂ ਚੱਲ ਰਹੀਆਂ ਸੀਗੀਆਂ ਤੇ ਫਿਰ ਅਸੀਂ ਕਿਸਾਨਾਂ ਦੇ ਜਿੱਦਾਂ ਹੀ ਜਿੱਤ ਦੀ ਖੁਸ਼ੀ ਹੋਈ ਸੀ ਕਿ ਇਹ ਸ਼ੋਅ ਕਰਾਵਾਂਗੇ ਉਹਨਾਂ ਨੂੰ ਡੈਡੀਕੇਟ ਸੋ ਇਹ ਸਾਰਾ ਕਿਸਾਨਾਂ ਦੀ ਜਿੱਤ ਨੂੰ ਸਮਰਪਿਤ ਹੈ ਸ਼ੋਅ ਬਿਲਕੁਲ ਜੀ ਹਾਂ ਬਿਲਕੁਲ ਵੈਰੀ ਗੁੱਡ ਸੋ ਅਰਸ਼ ਫਿਰ ਕੀ ਤਿਆਰੀ ਕੀਤੀ ਹੈ ਸਭ ਤੋਂ ਪਹਿਲਾਂ ਜੇ ਹੁਣ ਕਿਸਾਨਾਂ ਦੇ ਉੱਤੇ ਹੀ ਸ਼ੋਅ ਹੋਣ ਜਾ ਰਿਹਾ ਤਾਂ ਮੈਨੂੰ ਲੱਗਦਾ ਕਿਸਾਨਾਂ ਦੇ ਸੰਬੰਧੀ ਕੁਝ ਸੁਣਾ ਦਿਓ ਸਾਨੂੰ ਹਾਂਜੀ ਉਹ ਸੁਣਾ ਦਿੰਦੇ ਆ ਮਿੱਟੀ ਦੇ ਪੁੱਤ ਸੁਣਾ ਦੀ अपने ही जगह कमाउण लग पए पग्गा सिर तो लाउण लग पए गंदी नीति पिछे लग के केड़ा जग ते छोण लग पए नानक दे कृति मथा जिथे ला लिया बेअकले हाकमा ओए तू हाथ कीनू पा लिया ए नचन खंडे दिया तारा ते जो बंद बंद हस कटवा गए ਇਹ ਵਾਰ ਸੀ ਉਹਨਾਂ ਦੇ ਜਿਹੜੇ ਖੁਦ ਨੂੰ ਵਾਰਿਆਂ ਨਾਲ ਚਰਾਗੇ ਤੇਰੀ ਡਾਂਗ ਦੱਸ ਉੱਥੇ ਕਰੂਗੀ ਕੀ ਮੂਰਖਾ ਜਿਹੜੇ ਜਿੰਦ ਹੱਕਾਂ ਨਾਲ ਲਵਾਉਣ ਆਏ ਨੇ ਮਿੱਟੀ ਦੇ ਸਪੁੱਤ ਮਿੱਟੀ ਹੋਣੋਂ ਨਹੀਂ ਉਹ ਡਰਦੇ ਪਰ ਤੈਨੂੰ ਮਿੱਟੀ ਚ ਮਲਾਉਣ ਆਏ ਨੇ ਮਿੱਟੀ ਦੇ ਸਪੁੱਤ ਮਿੱਟੀ ਹੋਣੋਂ ਨਹੀਂ ਉਹ ਡਰਦੇ ਪਰ ਤੈਨੂੰ ਮਿੱਟੀ ਚ ਮਲਾਉਣ ਆਏ ਨੇ ਬਿਊਟੀਫੁਲ ਸੋ ਇਹ ਸੌਂਗ ਕਿਸਾਨਾਂ ਨੂੰ ਸਮਰਪਿਤ ਜਿਹੜਾ ਅਰਸ਼ ਇਹ ਕਿਵੇਂ ਤੁਸੀਂ ਚੁਣਿਆ ਵੀ ਇਹ ਵਾਲਾ ਹੁਣ ਸੌਂਗ ਹੈ ਜਿੱਤ ਹੋ ਗਈ ਹੈ ਤਾਂ ਉਹਨਾਂ ਨੂੰ ਸਮਰਪਿਤ ਕਰੀਏ ਅਸਲ ਮੇਂ ਇਹ ਤਾਂ ਪਹਿਲਾਂ ਬਣ ਚੁੱਕਿਆ ਸੀ ਜਿੱਤ ਦੀ ਖੁਸ਼ੀ 'ਚ ਇੱਕ ਹੋਰ ਬਣਾਇਆ ਆ ਸੌਂਗ ਉਹ ਹਜੇ ਤਿਆਰ ਨਹੀਂ ਹੈਗਾ ਸਾਡਾ ਮਤਲਬ ਯਾਦ ਨਹੀਂ ਹੈਗਾ ਭੁੱਲਦੇ ਆ ਓਕੇ ਟੂ ਬੀ ਓਨੈਸਟ ਜਿਹੜੀ ਗੱਲ ਹੈਗੀ ਉਹ ਦੱਸਦੀ ਤੇ ਉਹ ਹੈਗਾ ਆ ਜਿਵੇਂ ਗੋਡੇ ਟੇਕ ਗਿਆ ਅੱਜ ਸ਼ਾਸ਼ਕ ਪਹਿਲਾਂ ਮਿੱਟੀ ਮੂਹਰੇ ਮਿੱਟੀ ਦੇ ਸੀ ਆਸ਼ਕ ਉੱਡਦੇ ਸੀਗੇ ਜਿਹੜੇ ਰਾਕਸ਼ ਉਹ ਅੱਜ ਥੱਲੇ ਲਾ ਲੈਣੇ ਬਾਬੇ ਨਾਨਕ ਨੇ ਅੱਜ ਫਿਰ ਮੁੜ ਕੇ ਬਾਬਰ ਢਾ ਲਏ ਨੇ ਹਾਂਜੀ ਸੋ ਇਹ ਕੋਸ਼ਿਸ਼ਾਂ ਜਿਹੜੀਆਂ ਨੇ ਨਾ ਸਿਰਫ ਹੋਣ ਬਲਕਿ ਮੈਨੂੰ ਲੱਗਦਾ ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ ਉਦੋਂ ਤੋਂ ਹੀ ਹਰ ਥਾਂ ਤੋਂ ਜਿਹੜੀਆਂ ਆਵਾਜ਼ਾਂ ਆ ਰਹੀਆਂ ਸੀਗੀਆਂ ਔਰ ਕੈਨੇਡਾ ਦੇ ਵਿੱਚ ਵੀ ਚੱਪੇ ਚੱਪੇ ਦੇ ਲੋਕਾਂ ਨੇ ਜਿਹੜੀ ਹੈ ਕਿਸਾਨਾਂ ਦੇ ਹਾਂ ਦੇ ਵਿੱਚ ਜਿਹੜਾ ਨਾਰਾ ਮਾਰਿਆ ਸੋ ਤੁਹਾਡੀ ਜਿਹੜੀ ਚੀਜ਼ ਸੀਗੀ ਯੰਗ ਜਨਰੇਸ਼ਨ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ ਇੱਦਾਂ ਦੀ ਕਿਸੇ ਵੀ ਮੂਵਮੈਂਟ ਨੂੰ ਅੱਗੇ ਤੋਰਨ ਵਾਸਤੇ ਤੁਸੀਂ ਆਪਣੇ ਟੈਲੈਂਟ ਦੇ ਨਾਲ ਆਪਣੇ ਤਰੀਕੇ ਦੇ ਨਾਲ ਕਿਉਂਕਿ ਬਹੁਤ ਸਾਰੇ ਸਿੰਗਰ ਸੀਗੇ ਜਿਨ੍ਹਾਂ ਨੇ ਬਹੁਤ ਸਾਰੇ ਗੀਤ ਉਸ ਵੇਲੇ ਕੱਢੇ ਬਹੁਤ ਸਾਰੇ ਗਾਣੇ ਗਾਏ ਉੱਥੇ ਬਾਰਡਰ 'ਤੇ ਜਾ ਕੇ ਬੈਠੇ ਕਿਸਾਨਾਂ ਦੇ ਨਾਲ ਤੁਸੀਂ ਇੱਥੇ ਸੀ ਤੁਸੀਂ ਆਪਣੇ ਤੌਰ ਦੇ ਉੱਤੇ ਜਿਹੜਾ ਉਹਨਾਂ ਨੂੰ ਕੋਸ਼ਿਸ਼ ਕੀਤੀ ਕਿ ਕਿਸਾਨਾਂ ਦੇ ਸੰਘਰਸ਼ ਨੂੰ ਅੱਗੇ ਲਿਆਈਏ ਵਿਚ ਇਜ਼ ਵੈਰੀ ਗੁੱਡ ਸੋ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਯੰਗ ਜਨਰੇਸ਼ਨ ਦੇ ਅੰਦਰ ਹੈਗੀਆਂ ਨੇ ਬਹੁਤ ਸੋਹਣੀ ਚੀਜ਼ ਹੁੰਦੀ ਕਿ ਤੁਸੀਂ ਕਲਚਰ ਨੂੰ ਕਦੀ ਵੀ ਨਹੀਂ ਭੁੱਲਦੇ ਆਪਣੇ ਨਾਲ ਹਮੇਸ਼ਾ ਰੱਖਦੇ ਰਹਿੰਦੇ ਹੋ ਜੀ ਸੋ ਮਨਦੀਪ ਜੀ ਤੁਸੀਂ ਈਵੈਂਟ ਹੁਣ ਕਰਵਾਉਣ ਜਾ ਰਹੇ ਹੋ ਇਸ ਈਵੈਂਟ ਦੀ ਜਿਹੜੀ ਹੈ ਟਾਈਮਿੰਗ ਕੀ ਰਹੇਗੀ ਇਸ ਈਵੈਂਟ ਦੇ ਵਿੱਚ ਜਦੋਂ ਲੋਕ ਪਹੁੰਚਣਗੇ ਤਾਂ ਕੀ ਕੋਈ ਕੈਟੇਗਰੀ ਫਿਕਸ ਕੀਤੀ ਗਈ ਹੈ ਇਹਦੇ ਵਿੱਚ ਜਾਂ ਫਿਰ ਓਵਰਆਲ ਫੈਮਿਲੀਜ਼ ਜਾਂ ਕੋਈ ਵੀ ਇਹਦੇ ਵਿੱਚ ਆ ਸਕਦੇ ਬੱਚੇ ਵੀ ਸ਼ਾਮਿਲ ਨੇ ਕੀ ਓਵਰਆਲ ਨਹੀਂ ਜੀ ਆਪਣਾ ਸ਼ੋਅ ਹੋ ਰਿਹਾ 19 ਦਸੰਬਰ ਨੂੰ ਐਤਵਾਰ ਵਾਲੇ ਦਿਨ ਪਹਿਲ ਪਰਫਾਰਮਿੰਗ ਆਰਟ ਸੈਂਟਰ ਦੇ ਵਿੱਚ ਸੋ ਕਿ ਸਦੀ ਦਾ ਸਭ ਤੋਂ ਸੋਹਣਾ ਹਾਲ ਹੈਗਾ ਹੈ ਤੇ ਉਹ ਇੱਕ ਪਲੇਟਫਾਰਮ ਬਹੁਤ ਵਧੀਆ ਹੈ ਸਿੰਗਰਸ ਦੇ ਲਈ ਜਿੱਥੇ ਜਿੱਦਾਂ ਸਾਡੇ ਪਹਿਲਾਂ ਸ਼ਾਨੇ ਪੰਜਾਬ ਦੇ ਜਿੰਨੇ ਵੀ ਸ਼ੋਅ ਅੱਜ ਕੱਲ੍ਹ ਹੋਏ ਨੇ ਟੱਚ ਵਿੱਚ ਸਾਰੇ ਹੀ
ਆਪਣੀ ਕਮਿਊਨਿਟੀ ਦੇ ਵਿੱਚ ਇੰਨੀ ਸੋਹਣੀ ਰੀਚ ਹੈਗੀ ਆ ਕਿ ਸਾਰੇ ਸ਼ੋਅ ਸੋਲਡ ਆਊਟ ਹੁੰਦੇ ਨੇ ਸੋ ਇਸ ਸ਼ੋਅ ਦੀਆਂ ਵੀ ਆਲਮੋਸਟ 60-70% ਟਿਕਟ ਸੋਲਡ ਆਊਟ ਹੋ ਗਈਆਂ ਨੇ ਜੀ ਤੇ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਇਹ 15 ਤਰੀਕ ਤੋਂ ਪਹਿਲਾਂ ਸਾਰੀਆਂ ਟਿਕਟ ਸੇਲ ਜਾਣੀਆਂ ਨੇ ਤੇ ਸਾਰੇ ਹੀ ਦਰਸ਼ਕਾਂ ਨੂੰ ਉਹਨਾਂ ਨੂੰ ਪਤਾ ਹੈ ਕਿ ਜਦੋਂ ਕੋਈ ਚੀਜ਼ ਇਸ ਟੀਮ ਵੱਲੋਂ ਤਿਆਰ ਹੁੰਦੀ ਹੈ ਤਾਂ ਉਹ ਇੱਕ ਬਹੁਤ ਸੋਹਣੀ ਚੀਜ਼ ਹੁੰਦੀ ਹੈ ਤੇ ਸਾਰੇ ਬਹੁਤ ਐਪਰੀਸ਼ੀਏਟ ਕਰਦੇ ਨੇ ਤੇ ਇਸ ਸ਼ੋਅ ਦੇ ਵਿੱਚ ਸਾਰੇ ਤਰ੍ਹਾਂ ਦੀਆਂ ਵਨਗੀਆਂ ਹੋਣਗੀਆਂ ਜੀ ਸ਼ੁਰੂਆਤ ਦੇ ਵਿੱਚ ਅਸੀਂ ਇਕੱਠੇ ਸਾਰੇ ਸਿੰਗਰਸ ਇੱਕ ਸੌਂਗ ਬਣਾਇਆ ਉਹ ਉਸ ਨਾਲ ਸ਼ੁਰੂਆਤ ਕਰਾਂਗੇ ਉਸ ਤੋਂ ਬਾਅਦ ਜਿਸ ਕਰਨ ਮੁੰਡੇ ਨੇ ਸ਼ੁਰੂ ਕਰਨਾ ਹੈ ਉਹ MH1 ਦਾ ਵਿਨਰ ਰਿਹਾ ਹੈ ਬਹੁਤ ਹੀ ਸੋਹਣੇ ਕਲਾਸੀਕਲ ਸੂਫੀ ਟਾਈਪ ਗੀਤ ਹੋਣਗੇ ਉਸ ਤੋਂ ਬਾਅਦ ਕਰਨਵੀਰ ਆ ਰਿਹਾ ਹੈ ਗੁਰਅਮਰ ਤੇ ਤਾਂ ਇਹ ਥੋੜੇ ਜਿਹੇ ਮੈਲੋਡੀਜ਼ ਇਹਨਾਂ ਦੇ ਟੱਚ ਹੋਣ ਕੇ ਫਿਰ ਲਵਲੀ ਅਰਸ਼ੂਨੀ ਇਕੱਠੇ ਇਹ ਥੋੜਾ ਜਿਹਾ ਫੋਕ ਬੋਲੀਆਂ ਉਹ ਚੀਜ਼ ਦਾ ਜਾ ਪੇਸ਼ ਕਰਨਗੇ ਫਿਰ ਗਰਜੰਟ ਜੀ ਵਾਰ ਗਾਉਣਗੇ ਉਹ ਬਹੁਤ ਸੋਹਣੇ ਢਾਡੀ ਜੱਥੇ ਦੇ ਨਾਲ ਵੀ ਜਾਂਦੇ ਨੇ ਤੇ ਨਾਲ ਉਹਨਾਂ ਦੇ ਹੋਰ ਵੀ ਬਹੁਤ ਦਿਲ ਨੂੰ ਟੁੰਬਣ ਵਾਲੀਆਂ ਚੀਜ਼ਾਂ ਉਹਨਾਂ ਨੇ ਲਿਖੀਆਂ ਨੇ ਉਹ ਚੀਜ਼ਾਂ ਪੇਸ਼ ਕਰਨਗੇ ਫਿਰ ਪ੍ਰੀਤ ਜੋਬ ਨੇ ਥੋੜੇ ਅੱਜ ਦੀਆਂ ਗੱਲਾਂ ਉਹਨਾਂ ਨੇ ਵੀ ਕਾਫੀ ਅੱਜ ਦੇ ਟੋਪਿਕ ਜੋ ਕੁਛ ਹੋ ਰਿਹਾ ਲਾਈਫ ਦੇ ਵਿੱਚ ਉਸ ਬਾਰੇ ਬਹੁਤ ਸੋਹਣੀਆਂ ਗੱਲਾਂ ਲਿਖੀਆਂ ਤੇ ਗਰਸ਼ਰ ਨੇ ਮੁੰਡਾ ਇਹ ਬਹੁਤ ਸੋਹਣਾ ਫੋਕ ਗਾਉਂਦਾ ਹੈ ਜੀ ਇੰਨੀਆਂ ਸੋਹਣੀਆਂ ਫੋਕ ਗੀਤ ਪੁਰਾਣੇ ਬਹੁਤ ਮਤਲਬ ਬੜਾ ਸਵਾਦ ਆਉਂਦਾ ਹੈ ਜਿਹਨੂੰ ਪ੍ਰੈਕਟਿਸ ਚੱਲਦੀ ਇਹਨਾਂ ਚੀਜ਼ਾਂ ਸੁਣ ਕੇ ਕਿ ਸਾਰੇ ਵੱਖਰੇ ਵੱਖਰੇ ਤਰ੍ਹਾਂ ਦੇ ਟੇਸਟ ਤੁਹਾਨੂੰ ਸੁਣਨ ਨੂੰ ਮਿਲਣਗੇ ਆਪਾਂ ਯੂਜੁਅਲੀ ਇਹ ਲੋਕੀ ਗਰੇਜ ਕਰਦੇ ਨੇ ਕਿ ਅਸੀਂ ਨਾ ਜਾਈਏ ਸ਼ੋਅ ਤੇ ਕਿਉਂਕਿ ਕੋਈ ਸਿੰਗਰ ਨਹੀਂ ਆ ਰਿਹਾ ਕੋਈ ਦੇਖਣੇ ਨਹੀਂ ਹੈਗਾ ਬਟ ਤੁਸੀਂ ਕੰਟੈਂਟ ਨੂੰ ਦੇਖਣ ਆਓ ਤੁਸੀਂ ਵਾਕਈ ਕਹੋਗੇ ਕਿ ਹਾਂਜੀ ਕਿ ਬਿਲਕੁਲ ਇਹ ਨਹੀਂ ਹੈ ਕਿ ਤੁਸੀਂ ਵੱਡੇ ਸਿੰਗਰਸ ਦੇ ਨਾਮ ਨਾਲ ਹੀ ਸ਼ੋਅ ਭਰ ਸਕਦੇ ਹੋ ਬਿਲਕੁਲ ਬਿਲਕੁਲ ਤੇ ਇਹ ਤੁਹਾਨੂੰ ਮੈਂ ਕੋਈ ਛੋਟੀ ਜਿਹੀ ਗੱਲ ਦੱਸੂਗਾ ਵੈਸੇ ਵੀ ਨਾ ਉੱਥੇ ਵੈਲ ਸੈਂਟਰ ਦੇ ਸਿਕਿਉਰਿਟੀ ਵਾਲੇ ਵੀ ਨਾ ਇੱਕ ਨਹੀਂ ਕਹਿੰਦੇ ਕਹਿੰਦੇ ਭਾਜੀ ਯਾਰ ਜੋ ਸ਼ਾਨੇ ਪੰਜਾਬ ਦਾ ਇਵੈਂਟ ਹੁੰਦਾ ਹੈ ਤਾਂ ਸਾਰੀਆਂ ਸੀਟਾਂ ਸੋਲਡ ਆਊਟ ਹੁੰਦੀਆਂ ਨੇ ਇੰਨੇ ਕਹਿੰਦੇ ਸਿੰਗਰਸ ਨੂੰ ਨਹੀਂ ਸੋਲਡ ਆਊਟ ਕਿਉਂਕਿ ਇੱਕ ਤੁਹਾਡੇ ਆਪਣਾ ਬ੍ਰਾਂਡ ਇੱਕ ਤਰ੍ਹਾਂ ਦੀ ਇੱਕ ਤੁਹਾਡੀ ਪਛਾਣ ਬਣ ਜਾਂਦੀ ਹੈ ਕਿ ਹਾਂਜੀ ਇਹ ਕਰਾ ਰਹੇ ਨੇ ਤੇ ਅਸੀਂ ਜ਼ਰੂਰ ਜਾਣਾ ਹੈ ਤੇ ਉਹ ਪੱਕੀਆਂ ਹੀ ਸਾਡੇ ਫੈਮਿਲੀਜ਼ ਜੁੜੀਆਂ ਨੇ ਜਿਨ੍ਹਾਂ ਨੇ ਸਾਰਿਆਂ ਨੇ ਉਹ ਚੀਜ਼ ਨੂੰ ਇੰਜੋਏ ਕਰਨ ਆਉਣਾ ਹੈ ਸੋ ਇੱਕ ਇਹ ਵੀ ਮੈਂ ਦੱਸਣਾ ਚਾਹੂੰਗਾ ਕਿ ਫੈਮਿਲੀ ਸ਼ੋਅ ਹੈ ਸੋ ਫੈਮਿਲੀਜ਼ ਦੇ ਨਾਲ ਆਪਣੇ ਬੱਚਿਆਂ ਦੇ ਨਾਲ ਸਾਰੇ ਪਹੁੰਚੋ ਉੱਥੇ ਤੁਸੀਂ ਸਾਰੇ ਬਹੁਤ ਇੰਜੋਏ ਕਰੋਗੇ ਜੀ ਬਿਲਕੁਲ ਸੋ ਜਿਹੜੇ ਵੀ ਦਰਸ਼ਕ ਨੇ ਉਹ ਦਸੰਬਰ ਹੁਣ ਚੜ ਗਿਆ ਤਾਂ ਬਹੁਤ ਸਾਰੀਆਂ ਰੀਝਾਂ ਹੁੰਦੀਆਂ ਨੇ ਮਨ ਦੇ ਵਿੱਚ ਬੜੇ ਸਾਰੇ ਈਵੈਂਟਸ ਜਿਹੜੇ ਨੇ ਉਹਨਾਂ 'ਤੇ ਜਾਣ ਨੂੰ ਵੀ ਦਿਲ ਕਰਦਾ ਹੈ ਸੋ 19 ਦਸੰਬਰ ਦੀ ਤਿਆਰੀ ਖਿੱਚੋ ਅਤੇ ਈਵੈਂਟ ਦਾ ਹਿੱਸਾ ਜਿਹੜਾ ਜ਼ਰੂਰ ਬਣਿਓ ਅਸੀਂ ਖੁਦ ਵੀ ਉੱਥੇ ਪਹੁੰਚਾਂਗੇ ਅਤੇ ਦੇਖਾਂਗੇ ਵੀ ਵਾਕਈ ਜਿਹੜੀਆਂ ਗੱਲਾਂ ਸ਼ੋਅ ਦੇ ਵਿੱਚ ਹੋ ਰਹੀਆਂ ਨੇ ਉਹਨਾਂ ਸਾਰੀਆਂ ਦਾ ਖਿਆਲ ਜਿਹੜਾ ਉਹ ਰੱਖਿਆ ਗਿਆ ਸ਼ੋਨੇ ਪੰਜਾਬ ਟੀਮ ਵੱਲੋਂ ਅਰਸ਼ ਤੁਸੀਂ ਬਹੁਤ ਜ਼ਿਆਦਾ ਤਿਆਰੀ ਦੇ ਵਿੱਚ ਹੋ ਮੈਨੂੰ ਪਤਾ ਤੁਸੀਂ ਸਾਰੇ ਕੰਮ ਵੀ ਕਰਦੇ ਹੋ ਨਾਲ ਨਾਲ ਆਪਣਾ ਰਿਆਜ਼ ਕਰਨਾ ਵੈਸੇ ਵੀ ਨਾਮ ਅਰਸ਼ ਰਿਆਜ਼ ਹੈ ਤਾਂ ਰਿਆਜ਼ ਤੁਹਾਡਾ ਕਦੀ ਰੁਕਦਾ ਨਹੀਂ ਹੈਗਾ ਚੱਲਦਾ ਰਹਿੰਦਾ ਅਰਸ਼ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਹੁਣ ਆਲੇ ਦੁਆਲੇ ਬਹੁਤ ਕੁਝ ਚੱਲ ਰਿਹਾ ਤੁਹਾਨੂੰ ਵਕਤ ਮਿਲ ਜਾਂਦਾ ਆਪਣੀਆਂ ਚੀਜ਼ਾਂ ਨੂੰ ਸਾਰੀਆਂ ਨੂੰ ਬਰਕਰਾਰ ਰੱਖਣ ਦਾ ਕਿਉਂਕਿ ਮੈਂ ਪਿੱਛੇ 'ਚ ਦੇਖਿਆ ਤੜਾ ਤੜ ਤੁਸੀਂ ਕਦੀ ਕੈਲਗਰੀ ਕਦੀ ਕਿਤੇ ਕਦੀ ਐਡਮਿੰਟਨ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਈਵੈਂਟਸ ਕਰਨ ਲਈ ਪਹੁੰਚਦੇ ਹੋ ਤਾਂ ਲੱਗਦਾ ਵੀ ਲੋਕ ਹਜੇ ਵੀ ਜਿਹੜੇ ਨੇ ਉਹ ਇਹਨਾਂ ਈਵੈਂਟਸ ਨੂੰ ਪ੍ਰਮੋਟ ਕਰਨ ਦੇ ਵਿੱਚ ਜਾਂ ਇੰਜੋਏ ਕਰਦੇ ਨੇ ਜਿਵੇਂ ਕਿ ਮਨਦੀਪ ਜੀ ਨੇ ਦੱਸਿਆ ਵੀ ਜ਼ਰੂਰੀ ਨਹੀਂ ਕਿ ਜਿਹੜੇ ਬਹੁਤ ਫੇਮਸ ਸਿੰਗਰ ਹੈਗੇ ਨੇ ਉਹਨਾਂ ਦੇ ਨਾਲ ਹੀ ਜਿਹੜਾ ਮੇਲਾ ਸਾਰਾ ਲੁੱਟਿਆ ਜਾ ਸਕਦਾ ਸੋ ਮੈਂ ਤੁਹਾਡਾ ਤਜਰਬਾ ਇਸ 'ਚ ਜਾਣਨਾ ਚਾਹਾਂਗੀ ਕਰਨ ਇਹੀ ਸਵਾਲ ਮੇਰਾ ਤੁਹਾਨੂੰ ਵੀ ਹੋਏਗਾ ਅਰਸ਼ ਪਹਿਲਾਂ ਮੈਂ ਤੁਹਾਡਾ ਇੱਥੇ ਕਮੈਂਟ ਜਾਣਨਾ ਚਾਹਾਂਗੀ ਜੇ ਮੈਂ ਆਪਣੇ ਤਜਰਬੇ ਦੀ ਗੱਲ ਕਰਾਂ ਕਿਉਂਕਿ ਮੈਂ ਸ਼ੁਰੂ ਤੋਂ 2009 ਤੋਂ ਲੱਗਿਆ ਸੀਗਾ ਬੋਲੀਆਂ ਪਾਉਂਦਾ ਹੁੰਦਾ ਸੀ ਵਿਆਹਾਂ 'ਚ ਅਤੇ ਲੋਕਾਂ ਵੱਲੋਂ ਬਹੁਤ ਪਿਆਰ ਮਿਲਿਆ ਕਿਉਂਕਿ ਮੋਸਟਲੀ ਐਂ ਹੁੰਦਾ ਆ ਵੀ ਆਪਾਂ ਜਿਵੇਂ ਵਿੱਚ ਦੀ ਰੁਝਾਨ ਚੱਲ ਪਈ ਆਇਲਸ ਕਰੋ ਬਾਹਰ ਜਾਓ ਅਤੇ ਮੈਂ ਵੀ ਕੀਤਾ ਸੀਗਾ ਅਤੇ ਪਰ ਐਂ ਵੀ ਉਦੋਂ ਮੈਨੂੰ ਪਿਆਰ ਹੀ ਇੰਨਾ ਮਿਲਿਆ ਇਹ ਮਤਲਬ ਸੱਚੀ ਗੱਲ ਆ ਵੀ ਮੈਨੂੰ ਇੰਨਾ ਮਤਲਬ ਉੱਧਰੋਂ ਪਿਆਰ ਇੰਨਾ ਮਿਲਿਆ ਮੇਰਾ ਜੀ ਨਹੀਂ ਕੀਤਾ ਉਹਨੂੰ ਮੈਂ ਲਾਇਆ ਨਹੀਂ ਉਦੋਂ 2013 ਦੇ ਵਿੱਚ ਮੈਂ ਕੀਤਾ ਆਇਲਸ ਅਤੇ ਉਦੋਂ ਬਾਅਦ ਲਾਇਆ ਨਹੀਂ ਕਿਉਂਕਿ ਲੋਕਾਂ ਵੱਲੋਂ ਰਿਸਪੋਂਸ ਇੰਨਾ ਮਿਲ ਰਿਹਾ ਸੀਗਾ ਅਤੇ ਮੈਨੂੰ ਵਿਹਲ ਹੀ ਨਹੀਂ ਮਿਲੀ ਮੈਂ ਉਦੋਂ ਦਾ ਪ੍ਰੋਗਰਾਮ ਕਰ ਰਿਹਾ ਹਾਂ ਅਤੇ ਮੈਨੂੰ ਕਦੇ ਐਂ ਨਹੀਂ ਲੱਗਿਆ ਵੀ ਆਪਣੇ ਵਿਰਸੇ ਦੇ ਤੋਂ ਟੁੱਟ ਕੇ ਆਪਾਂ ਹੋਰ ਕੁਛ ਗਾ ਸਕਦੇ ਹਾਂ ਜਿਵੇਂ ਅੱਜ ਦੀਆਂ ਚੀਜ਼ਾਂ ਚੱਲਦੀਆਂ ਜਿਸ 'ਚ ਕੋਈ ਵਲਗੈਰਿਟੀ ਹੋਵੇ ਅਤੇ ਉਹ ਪਿਆਰ ਹਰੇਕ ਥਾਂ ਲੋਕ ਬੈਠੇ ਪੰਜਾਬੀ ਬੈਠੇ ਆਪਾਂ ਨੂੰ ਵੀ ਪਤਾ ਇੱਧਰ ਵੀ ਇੱਕ ਹੋਰ ਚੀਜ਼ ਦੇਖੀ ਜਿਹੜੇ ਇੱਧਰਲੇ ਬੋਰਨ ਵੀ ਆ ਨਾ ਉਹ ਵੀ ਆ ਪੁਰਾਣੀਆਂ ਚੀਜ਼ਾਂ ਨੂੰ ਸੁਣਦੇ ਆ ਕਈ ਵਾਰੀ ਸਾਨੂੰ ਅਸੀਂ ਇੱਥੇ ਈਵੈਂਟ 'ਤੇ ਜਾਂਦੇ ਹਾਂ ਕੋਈ ਇੱਦਾਂ ਦੀਆਂ ਫਰਮਾਇਸ਼ਾਂ ਕੱਢ ਕੇ ਧਰ ਦਿੰਦੇ ਆ ਸਾਡੇ ਮੂਹਰੇ ਜਿਹੜੀਆਂ ਅਸੀਂ ਵੀ ਨਹੀਂ ਸੁਣੀਆਂ ਹੁੰਦੀਆਂ ਕਈ ਵਾਰੀ ਉਹ ਜਦੋਂ ਦੇਖਦੇ ਹਾਂ ਵਾਕਈ ਪੁਰਾਣੀਆਂ ਹੁੰਦੀਆਂ ਆ ਚੰਗੇ ਕਲਾਕਾਰਾਂ ਨੇ ਗਾਈਆਂ ਹੁੰਦੀਆਂ ਆ ਚੰਗਾ ਸੁਣਦੇ ਆ ਅਤੇ ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਵੀ ਅਸੀਂ ਚੰਗਾ ਗਾਉਂਦੇ ਆ ਉਹ ਫਿਰ ਪਿਆਰ ਮਿਲਦਾ ਲੋਕਾਂ ਵੱਲੋਂ ਉਹ ਲੋਕਾਂ ਨੂੰ ਆਟੋਮੈਟਿਕ ਹੀ ਖਿੱਚ ਲੈਂਦਾ ਆ ਆਪਣੇ ਵੱਲ ਕੁਛ ਸਾਡੇ ਕੋਲ ਚੀਜ਼ਾਂ ਇਹੋ ਜਿਹੀਆਂ ਆ ਅਤੇ ਪਹਿਲਾਂ ਮੈਂ ਵੀ ਉਹ ਸ਼ੁਰੂ ਤੋਂ ਉੱਤੋਂ ਪਾਸੇ ਨਹੀਂ ਹੋਇਆ ਅਤੇ ਉਹ ਵੀ ਫਿਰ ਚੁੰਬਕ ਵਾਲਾ ਕੰਮ ਹੀ ਕਰਤਾ ਪਰਮਾਤਮਾ ਨੇ ਉਹ ਵਿਧੀ ਬਣਾਤੀ ਵੀ ਬਸ ਹੁਣ ਲੋਕ ਸਾਨੂੰ ਪਿਆਰ ਕਰ ਰਹੇ ਆ ਅਤੇ ਸਾਨੂੰ ਵੀ ਸਾਡੀ ਰਿਸਪੋਂਸੀਬਿਲਟੀ ਹੋਰ ਵੱਧ ਗਈ ਵੀ ਅਸੀਂ ਪ੍ਰੈਕਟਿਸ ਕਰੀਏ ਹੋਰ ਨਵੀਂ ਚੀਜ਼ ਦਈਏ ਕੋਈ ਟੱਚ ਉਹੀ ਰਹੇ ਵੀ ਅਸੀਂ ਉਹ ਤੋਂ ਪਾਸੇ ਵੀ ਨਾ ਜਾਈਏ
ਤੇ ਲੋਕ ਪਿਆਰ ਵੀ ਬਹੁਤ ਦੇ ਰਹੇ ਆ, ਪ੍ਰੈਕਟਿਸ ਵੀ ਆ, ਕੰਮ ਵੀ ਆ, ਸ਼ਿਫਟਾਂ ਵੀ ਆ, ਸਭ ਕੁਛ ਆ, ਜ਼ਿੰਮੇਵਾਰੀ ਆ ਜੋ ਪਰਮਾਤਮਾ ਨੇ ਡਿਊਟੀ ਲਾਤੀ ਤੇ ਜੋ ਲੋਕਾਂ ਲਈ ਸਾਡਾ ਜੋ ਫਰਜ਼ ਬਣਦਾ ਉਹ ਵੀ ਨਿਭਾ ਰਹੇ ਆ ਤੇ ਨਿਭਾਉਣਾ ਪੈਣਾ ਹੀ ਆ। ਬਿਲਕੁਲ ਹਾਂਜੀ ਹਾਂਜੀ। ਕਰਨ ਤੁਹਾਡਾ ਤਜਰਬਾ ਕੀ ਕਹਿੰਦਾ? ਬਿਲਕੁਲ ਜਿੱਦਾਂ ਅਰਸ਼ ਵੀਰ ਉਹਨਾਂ ਨੇ ਕਿਹਾ ਨਾ, ਉਹ ਸਾਰੀਆਂ ਉੱਦਾਂ ਹੀ ਵੀ ਹੋ ਰਿਹਾ। ਤੇ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹੂੰਗਾ ਵੀ ਜਿੱਦਾਂ ਕੋਵਿਡ ਦਾ ਟਾਈਮ ਚੱਲਿਆ ਪਿਛਲੇ 2 ਸਾਲਾਂ ਤੋਂ, 2-2.5 ਸਾਲਾਂ ਤੋਂ ਨਾ, ਵੀ ਲੋਕੀ ਵੀ ਹੁਣ ਅੱਕੇ ਬੈਠੇ ਨਾ, ਵੀ ਕਿਉਂਕਿ ਘਰਾਂ 'ਚ ਬੰਦ ਹੋ ਗਏ ਸੀਗੇ, ਜਮੀ ਐਂਟਰਟੇਨਮੈਂਟ ਦਾ ਸੋਰਸ ਖਤਮ ਹੋ ਗਿਆ ਸੀ। ਫਿਰ ਹੁਣ ਜਿਉਂ ਜਿਉਂ ਹੁਣ ਰਿਸਟ੍ਰਿਕਸ਼ਨਸ ਰਿਮੂਵ ਹੋ ਰਹੀਆਂ ਨੇ, ਸੋ ਉਵੇਂ ਉਵੇਂ ਲੋਕੀ ਵੀ ਚਾਹੁੰਦੇ ਆ ਵੀ ਹਾਂ ਅਸੀਂ ਦੁਬਾਰਾ ਉੱਦਾਂ ਹੀ ਸ਼ੋਅਜ਼ ਵਗੈਰਾ ਕਰਵਾਈਏ। ਸੋ ਉੱਦਾਂ ਹੁਣ ਈਵੈਂਟਸ ਵੀ ਹੁਣ ਹੋ ਰਹੇ ਆ, ਤੇ ਇਸੇ ਹੁਣ ਅਸੀਂ ਲੈ ਕੇ ਆ ਰਹੇ ਹਾਂ ਬੈਕ ਟੂ ਲਾਈਵ, ਵੀ ਵਾਪਸ ਸਾਰਾ ਕੁਛ ਅਸੀਂ ਲਾਈਵ ਲੈ ਕੇ ਆ ਰਹੇ ਹਾਂ। ਸੋ ਇੰਨਾ ਗੈਪ ਪਿਆ ਕੋਵਿਡ ਦਾ, ਉਸ ਤੋਂ ਬਾਅਦ ਫਿਰ ਅਸੀਂ ਹੁਣ ਸਾਡੀ ਕੋਸ਼ਿਸ਼ ਆ ਬਾਈ ਉਹਨਾਂ ਦੀ ਵੀ ਆਪਾਂ ਸਾਰੀਆਂ ਚੀਜ਼ਾਂ ਨਾ ਦੁਬਾਰਾ ਸ਼ੁਰੂ ਕੀਤੀਆਂ ਜਾਣ ਇੱਕ ਵੱਡੇ ਪੱਧਰ ਤੇ। ਬਿਲਕੁਲ, ਔਰ ਥੀਮ ਸਭ ਤੋਂ ਪਹਿਲਾਂ ਵਧੀਆ ਚੁਣਿਆ ਗਿਆ ਕਿ ਕਿਸਾਨ ਜਿਹੜੇ ਨੇ ਉਹਨਾਂ ਦੀ ਜਿੱਤ ਵੀ ਆ ਤੇ ਸ਼ੋਅ ਉਹਨਾਂ ਨੂੰ ਪੂਰਾ ਸਮਰਪਿਤ ਕੀਤਾ ਜਾ ਰਿਹਾ। ਦੈਟਸ ਵੈਰੀ ਗੁੱਡ। ਅਰਸ਼ ਤੇ ਕਰਨ, ਤੁਹਾਡੀ ਟੀਮ ਦੇ ਵੱਲੋਂ ਹੁਣ ਕੀ ਸਾਨੂੰ ਸੁਣਾਉਣ ਜਾ ਰਹੇ ਹੋ? ਕੁਛ ਇਹੋ ਜਿਹਾ ਵਧੀਆ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਤੁਹਾਡਾ ਬਹੁਤ ਪ੍ਰਮੋਟ ਵੀ ਹੋ ਰਿਹਾ ਤੇ ਜਿਹਦੇ ਵਿੱਚ ਵਾਕਈ ਤੁਹਾਡੇ ਆਪਣੇ ਦਿਲ ਦੇ ਵੀ ਬਹੁਤ ਜ਼ਿਆਦਾ ਉਹ ਕਰੀਬ ਹੈ। ਇੱਕ ਬੇਬੇ ਬਾਪੂ ਤੇ ਸੀ ਸੌਂਗ ਜੀ, ਤੇ ਬਾਪੂ ਤੋਂ ਸ਼ੁਰੂਆਤ ਕਰਾਂਗੇ। ਪਰ ਇਹ ਗਾਣੇ ਨੂੰ ਤੁਸੀਂ ਨੈਗੇਟਿਵ ਵਿੱਚ ਨਹੀਂ ਲੈ ਕੇ ਜਾਣਾ, ਉਹ ਵੀ ਤੁਹਾਨੂੰ ਦੱਸ ਦੇ, ਉਹ ਵੀ ਦੱਸ ਦੇ ਬਾਅਦ ਇਹ ਸਾਡੇ ਦਰਸ਼ਕਾਂ ਦੇ ਉੱਤੇ ਡਿਪੈਂਡ ਕਰਦਾ। ਬਾਪੂ ਹੁਣ ਨਾ ਜਾਵੀ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ, ਹੁਣ ਨਾ ਜਾਵੀ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ, ਤੈਨੂੰ ਥਾਰ ਦਵਾਉਣੀ ਲੰਡੀ, ਥਾਰ ਦਵਾਉਣੀ ਲੰਡੀ, ਚਿੱਟੇ ਰੱਖੀ ਕਾਲਰ ਤੂੰ, ਉਤਲੀ ਜੇਬ ਵਿੱਚ ਪਾ ਲਈ ਪੁੱਤ ਦੇ ਭੇਜੇ ਡਾਲਰ ਤੂੰ, ਉਤਲੀ ਜੇਬ ਵਿੱਚ ਪਾ ਲਈ ਪੁੱਤ ਦੇ ਭੇਜ ਡਾਲਰ ਤੂੰ। ਬਾਪੂ ਹੁਣ ਨਾ ਜਾਵੀ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ, ਬੇਬੇ ਫਿਕਰ ਨਾ ਕਰੀ ਹੁਣ ਪੈਰਾਂ ਤੇ ਖਲੋ ਗਿਆ, ਕੱਲੀ ਕੱਲੀ ਰੀਜ ਮੈਂ ਪਗਾ ਕੇ ਦਮ ਲਊਂਗਾ, ਬਾਪੂ ਨਾਲ ਤੁਰਿਆ ਕਰੀ ਤੂੰ ਰਾਣੀ ਬਣ ਕੇ, ਨੇੜੇ ਤੇਰੇ ਆਉਣ ਨਾ ਕੋਈ ਵੀ ਗਮ ਦੂੰਗਾ, ਬੇਬੇ ਫਿਕਰ ਨਾ ਕਰੀ ਹੁਣ ਪੈਰਾਂ ਤੇ ਖਲੋ ਗਿਆ, ਕੱਲੀ ਕੱਲੀ ਰੀਜ ਮੈਂ ਪਗਾ ਕੇ ਦਮ ਲਊਂਗਾ, ਬਾਪੂ ਨਾਲ ਤੁਰਿਆ ਕਰੀ ਤੂੰ ਰਾਣੀ ਬਣ ਕੇ, ਹੁਣ ਨਾ ਕੋਈ ਵੀ ਦਮ ਦੂੰਗਾ, ਅੱਜ ਸ਼ ਅਮੀਰ ਲੱਗੇ ਦੁਨੀਆ ਤੇਰੇ ਨਾ ਤੇਰੇ ਹਾਸੇ ਚ ਫਕੀਰੀ ਕਿਸੇ ਮੁੱਲ ਦਾ ਹੀ ਨਹੀਂ, ਰੱਬ ਨਾਲੋਂ ਵੱਧ ਕੇ ਤੂੰ ਸਾਥ ਜਿਹੜਾ ਦਿੱਤਾ, ਤਾਈਓ ਹੰਝੂ ਤੇਰੇ ਪੋਤੇ ਅੱਗੋਂ ਡੁੱਲਦਾ ਹੀ ਨਹੀਂ, ਹਰ ਮੋੜੇ ਉੱਤੇ ਨੀ ਤੂੰ ਅੱਖਾਂ ਬੰਦ ਕੀਤਾ ਵਾਏ, ਤੇਰਾ ਵਿਸ਼ਵਾਸ ਮੈਨੂੰ ਭੁੱਲਦਾ ਹੀ ਨਹੀਂ, ਕੰਟਰੋਵਰਸੀ ਛਿੜ ਗਈ ਸੀਗੀ ਇਸ ਵੀਡੀਓ ਦੀ, ਕਿਉਂਕਿ ਇਸ ਗਾਣੇ ਦੀਆਂ ਜਿਹੜੀਆਂ ਲਾਈਨਾਂ ਨੇ ਵੀ ਬਾਪੂ ਹੁਣ ਨਾ ਜਾਵੀ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ, ਸੋ ਉਸ ਤੋਂ ਬਾਅਦ ਵਾਲੀਆਂ ਲਾਈਨਾਂ ਨੇ ਵੀ ਹਨਾ, ਮੇਨ ਸਟੋਰੀ ਇਹ ਆ ਵੀ ਇੱਕ ਮੁੰਡਾ ਆਪਣੇ ਬਾਪੂ ਨੂੰ ਕਹਿ ਰਿਹਾ ਵੀ ਤੂੰ ਬਾਪੂ ਸਾਰੀ ਉਮਰ ਕੰਮ ਕੀਤਾ ਹਨਾ, ਵੀ ਹੁਣ ਹੁਣ ਤੇਰਾ ਟਾਈਮ ਆ ਵੀ ਤੂੰ ਆਰਾਮ ਕਰ, ਤੂੰ ਐਸ਼ ਕਰ, ਵੀ ਪੈਸੇ ਮੈਂ ਭੇਜਦਾ, ਵੀ ਤੇਰਾ ਪੁੱਤ ਬਾਹਰ ਆਇਆ ਹਨਾ, ਵੀ ਉਹ ਡਾਲਰ ਕਮਾ ਰਿਹਾ, ਹੱਡ ਤੋੜ ਮਿਹਨਤ ਕਰਦਾ, ਵੀ ਤੂੰ ਆਪਣੀ ਪੂਰੀ ਸਰਦਾਰੀ ਦਿਖਾ ਹਨਾ। ਸੋ ਇਹ ਮੈਸੇਜ ਆ ਜਿਹੜਾ ਗਾਣਾ ਐਕਚੁਅਲ 'ਚ ਦੇਣਾ ਚਾਹੁੰਦਾ ਲੋਕਾਂ ਨੇ। ਹੁਣ ਹੁਣ ਦੋਨੇ ਤਰ੍ਹਾਂ ਦੇਖੋ, ਆਡੀਅੰਸ ਹੁੰਦੀ ਹੈ, ਕਈ ਪੋਜ਼ਿਟਿਵ ਵੇ 'ਚ ਵੀ ਲੈ ਕੇ ਜਾਂਦੇ, ਸੋ ਕਈ ਨੈਗੇਟਿਵ 'ਚ ਵੀ। ਸੋ ਹੋਇਆ ਕੀ ਵੀ ਕਮੈਂਟ ਸੈਕਸ਼ਨ ਬਹੁਤ ਸਾਰੇ ਕਮੈਂਟਸ ਆਏ ਹਨਾ, ਕਈ ਜਾਣੇ ਕਹਿ ਰਹੇ ਨੇ ਵੀ ਵਾਹ ਵੀ ਵਾਹ ਬਹੁਤ ਵਧੀਆ ਗਾਣਾ ਆ, ਸੋ ਕਈ ਜਾਣੇ ਨੇ ਉਹਨੂੰ ਨੈਗੇਟਿਵ ਵੇ 'ਚ ਲੈ ਗਿਆ। ਕਿੱਦਾਂ ਲੈ ਗਏ? ਉਹ ਕਹਿੰਦੇ ਵੀ ਤੁਸੀਂ ਕਹਿ ਰਹੇ ਹੋ ਬਾਪੂ ਛੱਡ ਖੇਤਾਂ ਦੀ ਡੰਡੀ, ਵੀ ਕਿਸਾਨੀ ਅੰਦੋਲਨ ਚੱਲ ਰਿਹਾ, ਇੱਕ ਤਾਂ ਵੀ ਮਾਹੌਲ ਉੱਦਾਂ ਦਾ ਬਣਿਆ ਪਿਆ ਆ, ਇੱਕ ਉਹ ਕਹਿੰਦੇ ਤੁਸੀਂ ਖੇਤਾਂ ਦੀ ਉਹ ਡੰਡੀ ਛੜਾਈ ਜਾਂਦੇ ਆ ਬਾਪੂ ਨੂੰ, ਜੇ ਬਾਪੂ ਵੀ ਉਹਦੇ ਕਰਕੇ ਤਾਂ ਤੁਸੀਂ ਇੱਥੇ ਆਏ ਆ। ਦੇਖੋ ਗਲਤ ਉਹ ਵੀ ਨਹੀਂ ਹੈਗੇ ਨਾ, ਉਹ ਵੀ ਗਲਤ ਨਹੀਂ ਹੈ, ਮਤਲਬ ਇਹ ਪਹਿਲੀ ਲਾਈਨ ਜਦੋਂ ਕੋਈ ਸੁਣਦਾ ਤੇ ਸ਼ਾਇਦ ਇਹਨਾਂ ਨੂੰ ਇਹੀ ਲੱਗੂਗਾ, ਕਿਉਂਕਿ ਉਹਨਾਂ ਨੂੰ ਇਹ ਕਿ ਅਸੀਂ ਤਾਂ ਇਸ ਚੀਜ਼ ਨੂੰ ਹੁਣ ਅੱਗੇ ਵਿਰਾਸਤ ਤੇ ਚੀਜ਼ਾਂ ਕਹਿੰਦੇ ਨਾ ਸੰਭਾਲੀਆਂ ਹੁੰਦੀਆਂ, ਅੱਗੇ ਪੁੱਤਾਂ ਨੇ ਸਾਂਭਣੀ ਉਹ ਚੀਜ਼, ਵੀ ਖੇਤੀ ਦਾ ਜਿਹੜਾ ਕਿੱਤਾ ਉਹ ਖਤਮ ਨਾ ਹੋਵੇ, ਸੋ ਮੇਬੀ ਉਹ ਇਸ ਤਰੀਕੇ ਨਾਲ ਲੈ ਕੇ ਗਏ। ਬਟ ਹਾਂ, ਜਿਹੜਾ ਦੂਜਾ ਐਂਗਲ ਹੈ ਵੀ ਪੁੱਤ ਹੁਣ ਪਿਓ ਨੂੰ ਕਹਿੰਦਾ
ਵੀ ਬਹੁਤ ਥੱਕ ਗਿਆ ਵੀ ਤੂੰ ਬਹਿ ਜਾ ਵੀ ਅਸੀਂ ਹੁਣ ਮੈਂ ਤੇਰੇ ਜਵਾਨ ਹੋ ਗਿਆ ਤੇ ਮੈਂ ਕਰਾਂਗਾ ਮਿਹਨਤ ਹੈ ਨਾ ਸੋ ਦੋਨੋਂ ਐਂਗਲ ਹੈ ਠੀਕ ਹੈ ਕੋਈ ਗੱਲ ਨਹੀਂ ਆਪਾਂ ਇਹਨੂੰ ਆਡੀਅੰਸ 'ਤੇ ਛੱਡਦੇ ਹਾਂ ਇਸ ਚੀਜ਼ ਨੂੰ ਕਿ ਆਡੀਅੰਸ ਕੀ ਇਹਦੇ ਬਾਰੇ ਜਜਮੈਂਟ ਲਗਾਉਂਦੀ ਹੈ ਅੱਗੇ ਐਨੀਵੇ ਯੰਗ ਜਨਰੇਸ਼ਨ ਦਾ ਪ੍ਰਮੋਟ ਹੋਣਾ ਲੋਕਲ ਜਿਵੇਂ ਮਨਦੀਪ ਜੀ ਨੇ ਦੱਸਿਆ ਵੀ ਲੋਕਲ ਲੈਵਲ ਦੇ ਉੱਤੇ ਇਹ ਪ੍ਰਮੋਟ ਹੋਣਾ ਬਹੁਤ ਜ਼ਰੂਰੀ ਹੁੰਦੀ ਆ ਮਨਦੀਪ ਜੀ ਤੁਸੀਂ ਤਾਂ ਬਹੁਤ ਪਹਿਲਾਂ ਦੇ ਹੋ ਇੱਕ ਆਰਗਨਾਈਜੇਸ਼ਨ ਨੂੰ ਆਲਰੇਡੀ ਸਾਂਭ ਰਹੇ ਹੋ ਔਰ ਜਿਸ ਤਰੀਕੇ ਨਾਲ ਪਹਿਲਾਂ ਵੀ ਇੱਥੇ ਇਵੈਂਟ ਹੁੰਦੇ ਰਹਿੰਦੇ ਆ ਲੋਕਲ ਲੈਵਲ ਦਾ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਸਮਾਂ ਹੋ ਗਿਆ ਲੋਕਲ ਲੈਵਲ ਦੇ ਉੱਤੇ ਟੈਲੈਂਟ ਸਾਹਮਣੇ ਆਉਂਦਾ ਸੀਗਾ ਜਾਂ ਫਿਰ ਉਹ ਬਿਲਕੁਲ ਹੀ ਬੰਦ ਹੋ ਚੁੱਕਿਆ ਸੀ ਤੇ ਹੁਣ ਫਿਰ ਤੋਂ ਇੱਕ ਸ਼ੁਰੂਆਤ ਨਵੀਂ ਹੋ ਰਹੀ ਹੈ ਦੇਖੋ ਲੋਕਲ ਟੈਲੈਂਟ ਆਲਵੇਜ਼ ਹੀ ਲੋਕੀ ਲਾਈਕ ਤਾਂ ਕਰਦੇ ਆ ਪ੍ਰਮੋਟ ਕਰਦੇ ਉਹਨੂੰ ਲੱਗਦਾ ਇਹ ਸਾਡੇ ਬੱਚੇ ਨੇ ਸਾਡੇ ਸ਼ਹਿਰ ਦੇ ਕੁਝ ਤੁਸੀਂ ਹੁਣ ਕੋਈ ਸਿੰਗਰ ਵੀ ਦੇਖ ਲਓ ਫੇਮਸ ਹੁੰਦਾ ਹੈ ਤਾਂ ਜੇ ਕਿਸੇ ਨੂੰ ਪਤਾ ਲੱਗੇ ਉਹ ਸਾਡੇ ਸ਼ਹਿਰ ਦਾ ਸਾਡੇ ਪਿੰਡ ਦਾ ਤਾਂ ਮਾਣ ਮਹਿਸੂਸ ਕਰਦੇ ਨੇ ਸੋ ਸੇਮ ਚੀਜ਼ ਹੀ ਆ ਜੇ ਹੁਣ ਸਰੀ ਦੇ ਮੁੰਡੇ ਇੱਥੋਂ ਦੇ ਰਾਈਜ਼ ਹੋਣਗੇ ਤਾਂ ਸਾਰੇ ਸਰੀ ਵਾਲਿਆਂ ਨੂੰ ਫਕਰ ਹੋਣਾ ਯਾਰ ਹਾਂ ਇਹ ਉਹ ਜਿਹੇ ਮੁੰਡੇ ਆ ਜਿਹਦੇ ਅਸੀਂ ਸ਼ੋਅ ਤੇ ਗਏ ਸੀ ਪਹਿਲਾ ਸ਼ੋਅ ਅਸੀਂ ਦੇਖਿਆ ਸੀਗਾ ਬੈਲ ਸੈਂਟਰ ਦੇ ਵਿੱਚ ਇਹ ਮੁੰਡੇ ਹੁਣ ਕਿਤੇ ਮੁਕਾਮ ਪਾ ਕੇ ਗਏ ਨੇ ਸੋ ਲੋਕਲ ਚੀਜ਼ਾਂ ਪ੍ਰਮੋਟ ਹੋਣੀਆਂ ਬਹੁਤ ਹੀ ਜ਼ਰੂਰੀ ਨੇ ਤੇ ਸਾਡੀ ਹਮੇਸ਼ਾ ਹੀ ਕੋਸ਼ਿਸ਼ ਇਹੀ ਹੁੰਦੀ ਹੈ ਅਸੀਂ ਸ਼ਾਨੇ ਪੰਜਾਬ 2008 ਤੋਂ ਸ਼ੁਰੂ ਕਰ ਰਹੇ ਨੇ ਚਲਾ ਰਹੇ ਹਾਂ ਸਾਡੇ ਲੇਟ ਵੀਰ ਜੀ ਜਤਿੰਦਰ ਸਿੰਘ ਰੰਧਾਵਾ ਜੀ ਪੁਸ਼ਪਿੰਦਰ ਸਿੰਘ ਸਿੱਧੂ ਤੇ ਮੈਂ ਮਨਦੀਪ ਸਿੰਘ ਸਰਕਾਰੀ ਅਸੀਂ ਇਕੱਠੇ ਇਹ ਸ਼ੁਰੂ ਕੀਤਾ ਸੀਗਾ ਸਾਡੇ ਭਾਜੀ ਜਤਿੰਦਰ ਭਾਜੀ ਦੀ ਸੋਚ ਸੀਗੀ ਕਿ ਆਪਾਂ ਪ੍ਰੋਡਕਸ਼ਨ ਸ਼ੁਰੂ ਕਰੀਏ ਕਿ ਆਪਾਂ ਇੱਕ ਪਲੇਟਫਾਰਮ ਦੇਈਏ ਲੋਕਲ ਟੈਲੈਂਟ ਨੂੰ ਰਾਈਜ਼ ਕਰਨ ਲਈ ਆਪਾਂ ਤੋਂ ਇੱਥੇ ਆਡੀਅੰਸ ਜੁੜੀ ਹੈ ਪਰਿਵਾਰ ਕਾਫੀ ਨੇ ਜਿਹੜੇ ਬੱਚੇ 400-500 ਉਹਨਾਂ ਦੇ ਪਰਿਵਾਰ ਅੱਗੇ ਨਾਲ ਸਾਡੇ ਜੁੜੇ ਨੇ ਤਾਂ ਉਹ ਹਮੇਸ਼ਾ ਹੀ ਚਾਹੁੰਦੇ ਨੇ ਕਿ ਅਸੀਂ ਲੋਕਲ ਜਿਹੜੇ ਆਪਣੇ ਇੱਕ ਪਲੇਟਫਾਰਮ ਸ਼ਾਨੇ ਪੰਜਾਬ ਇੱਦਾਂ ਦੀ ਜਗ੍ਹਾ ਹੋਵੇ ਜਿੱਥੇ ਆ ਕੇ ਵੱਖਰਾ ਵੱਖਰਾ ਟੈਲੈਂਟ ਇਕੱਠੇ ਹੋ ਕੇ ਉਹ ਰਾਈਜ਼ ਕਰਨ ਉਹਨਾਂ ਨੂੰ ਅੱਗੇ ਓਪਰਚੁਨਿਟੀਜ਼ ਮਿਲ ਮੌਕਾ ਮਿਲੇ ਸੋ ਉਸੇ ਸੋਚ ਦੇ ਨਾਲ ਅਸੀਂ ਸ਼ਾਨੇ ਪੰਜਾਬ ਪ੍ਰੋਡਕਸ਼ਨ ਸ਼ੁਰੂ ਕੀਤੀ ਹੈ ਇਸ ਦੇ ਵਿੱਚ ਅਸੀਂ ਸ਼ੋਜ਼ ਵਗੈਰਾ ਲੋਕਲ ਟੈਲੈਂਟ ਦੇ ਦੂਸਰੇ ਵੀ ਸਿੰਗਰਸ ਦੇ ਨਾਲ ਉਹਦੇ ਨਾਲ ਨਾਲ ਆਪਣੇ ਲੋਕਲ ਟੈਲੈਂਟ ਲੋਕਲ ਸਿੰਗਰਸ ਨੂੰ ਪ੍ਰਮੋਟ ਕਰਨ ਦਾ ਮੌਕਾ ਮਿਲੂਗਾ ਅੱਗੇ ਸੌਂਗਸ ਵੀ ਰਿਲੀਜ਼ ਹੋਣਗੇ ਮੂਵੀਜ਼ ਦਾ ਵੀ ਪਲਾਨ ਹੈਗਾ ਹੈ ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਾਨੇ ਪੰਜਾਬ ਪ੍ਰੋਡਕਸ਼ਨ ਸ਼ੁਰੂ ਹੋਈ ਹੈ ਜੀ ਬਿਲਕੁਲ ਅਰਸ਼ ਲੱਗਦਾ ਵੀ ਲੋਕ ਜਿਹੜੇ ਨੇ ਨਿਊ ਜਨਰੇਸ਼ਨ ਕਿਤੇ ਨਾ ਕਿਤੇ ਗਾਇਬ ਹੁੰਦੀ ਜਾ ਰਹੀ ਸੀਗੀ ਔਰ ਜਾਂ ਤਾਂ ਅਸੀਂ ਆਲੇ ਦੁਆਲੇ ਦੇਖਦੇ ਹਾਂ ਜਾਂ ਤਾਂ ਨਸ਼ਿਆਂ ਵੱਲ ਨੂੰ ਜਾਂਦੀ ਹੈ ਜਾਂ ਫਿਰ ਯੰਗ ਜਨਰੇਸ਼ਨ ਵੈਸੇ ਹੀ ਕਈ ਵਾਰੀ ਬਿਲਕੁਲ ਮੋਟੀਵੇਸ਼ਨ ਹੀ ਉਹਨਾਂ ਦੀ ਖਤਮ ਹੋ ਜਾਂਦੀ ਕਿਉਂਕਿ ਉਹਨਾਂ ਨੂੰ ਉਨਾ ਹੁੰਗਾਰਾ ਨਹੀਂ ਮਿਲਦਾ ਉਹਨਾਂ ਲੱਗਦਾ ਲੋਕ ਸਾਨੂੰ ਉਨਾ ਐਪਰੀਸ਼ੀਏਟ ਨਹੀਂ ਕਰ ਪਾ ਰਹੇ ਔਰ ਤੁਸੀਂ ਤਾਂ ਵੈਸੇ ਹੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਇਹਨਾਂ 'ਤੇ ਤਾਂ ਇੱਕ ਅਲੱਗ ਕਿਸਮ ਦੇ ਟੈਗ ਲੱਗੇ ਹੁੰਦੇ ਨੇ ਜਿੰਨੇ ਮੈਂ ਹੁਣ ਤੱਕ ਸੁਣਦੀ ਹਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਿਸੇ ਹੋਰ ਨਜ਼ਰ ਨਾਲ ਦੇਖਿਆ ਜਾਂਦਾ ਹੈ ਕਈ ਵਾਰੀ ਤਾਂ ਬਹੁਤ ਚੰਗੇ ਨਜ਼ਰੀਏ ਨਾਲ ਦੇਖਿਆ ਜਾਂਦਾ ਹੈ ਕਈ ਵਾਰੀ ਬਹੁਤ ਹੀ ਮੈਂ ਮਾੜਾ ਐਂਗਲ ਵੈਸੇ ਮੈਂ ਫਰੈਂਕਲੀ ਸਪੀਕਿੰਗ ਮੈਂ ਮਾੜਾ ਐਂਗਲ ਜ਼ਿਆਦਾ ਕਹਾਂਗੀ 70% ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਦੀ ਜਿਹੜੀ ਇਮੇਜ ਕੁਛ ਹੋਰ ਤਰ੍ਹਾਂ ਦੀ ਯਾਨੀ ਨੈਗੇਟਿਵ ਹੀ ਸਾਹਮਣੇ ਆਉਂਦੀ ਹੈ ਅਤੇ ਮੈਨੂੰ ਤਾਂ ਜਿੰਨਾ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆ ਮਿਹਨਤ ਵੀ ਕਰਦੇ ਨੇ ਤੁਹਾਡੇ ਵਰਗੇ ਯੰਗ ਜਨਰੇਸ਼ਨ ਇੱਧਰ ਆ ਕੇ ਵੀ ਇੱਕ ਕਲਚਰ ਨੂੰ ਵੀ ਸਾਂਭਿਆ ਹੋਇਆ ਵਧੀਆ ਚੀਜ਼ਾਂ ਪ੍ਰੈਜੈਂਟ ਕਰ ਰਹੇ ਹੋ ਇੱਥੋਂ ਦੇ ਕਲਚਰ ਨੂੰ ਸਮਝ ਚੁੱਕੇ ਹੋ ਇੱਥੋਂ ਦੇ ਸਿਸਟਮ ਦੇ ਮੁਤਾਬਕ ਹੀ ਆਪਣੀਆਂ ਸਾਰੀਆਂ ਚੀਜ਼ਾਂ ਕਰ ਰਹੇ ਹੋ ਸੋ ਇਹ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ ਸੋ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਕਈ ਵਾਰੀ ਔਖਾ ਸਮਾਂ ਤੁਹਾਡੇ ਲਈ ਵੀ ਆ ਜਾਂਦਾ ਕਈ ਲੋਕ ਤੁਹਾਨੂੰ ਵੀ ਉਸੇ ਨਜ਼ਰੀਏ ਨਾਲ ਦੇਖਣ ਲੱਗ ਜਾਂਦੇ ਆ ਜਾਂ ਫਿਰ ਇੱਕ ਆਪਣੀ ਜਿਹੜੀ ਪਹਿਚਾਣ ਤੁਸੀਂ ਬਣਾਉਣਾ ਚਾਹੁੰਦੇ ਸੀ ਉਸ ਪਹਿਚਾਣ ਨੂੰ ਬਣਾਉਣ ਦੇ ਵਿੱਚ ਕਾਮਯਾਬ ਹੋ ਚੁੱਕੇ ਹੋ ਜੀ ਅਸੀਂ ਆਪਦੇ ਬਾਰੇ ਦੱਸੀਏ ਤਾਂ ਜੋ ਅਸੀਂ ਚਾਹੁੰਦੇ ਸੀ ਉਹ ਹੋ ਰਿਹਾ ਆ ਵੀ ਜਿਹੜੀ ਪਹਿਚਾਣ ਬਣਾਉਂਦੇ ਰਹੇ ਸੀ ਡੇ ਬਾਈ ਡੇ ਵੀ ਜਦੋਂ ਮੈਂ ਪਹਿਲੇ ਮੈਂ 19 'ਚ ਆਇਆ ਸੀ ਅਕਤੂਬਰ 'ਚ ਆਇਆ ਸੀਗਾ ਅਤੇ ਮੈਨੂੰ ਕੋਈ ਬਾਹਲਾ ਟਾਈਮ ਨਹੀਂ ਲੱਗਿਆ ਮੈਂ ਮੇਰੇ ਫਰੈਂਡ ਸਰਕਲ ਆ ਉਹ ਮੈਨੂੰ ਸ਼ਾਨੇ ਪੰਜਾਬ ਅਕੈਡਮੀ ਲੈ ਕੇ ਗਏ ਬਾਈ ਹੁਣੀ ਉੱਥੇ ਸੀਗੇ ਇਹਨਾਂ ਨੇ ਸੁਣਿਆ ਅਤੇ ਦਸੰਬਰ 'ਚ ਹੀ ਅਫਸਾਨਾ ਖਾਣ ਲੱਗੀ ਸੀ ਮੇ ਵੀ ਉਹ ਈਵੈਂਟ ਸੀਗਾ ਉੱਥੇ ਸਾਨੂੰ ਗਾਉਣ ਦਾ ਮੌਕਾ ਮਿਲਿਆ ਫਿਰ ਬਾਈ ਹੁਣਾਂ ਨੇ ਫਿਰ ਲੋਹੜੀ ਦਾ ਫੰਕਸ਼ਨ ਕਰਵਾਇਆ ਉੱਥੇ ਅਤੇ ਉੱਥੇ ਅਸੀਂ ਮਤਲਬ ਫੋਕਸ ਮਤਲਬ ਵੀ ਆਪਣਾ ਪੂਰਾ ਕਲਚਰ ਪ੍ਰਮੋਟ ਕੀਤਾ ਸਾਨੂੰ ਅਤੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਮੇਰੀ ਮਤਲਬ ਮੇਰੀ ਸ਼ੁਰੂਆਤ ਇੱਥੇ ਆ ਕੇ ਤਾਂ ਉਦੋਂ ਹੀ ਸ਼ੁਰੂ ਹੋ ਗਈ ਸੀਗੀ ਬਾਈ ਹੁਣਾਂ ਦਾ ਬਹੁਤ ਵੱਡਾ ਹੱਥ ਆ ਜਿਹਨੂੰ ਮੈਂ ਕਦੇ ਵੀ ਨਹੀਂ ਭੁੱਲ ਸਕਦਾ ਅਤੇ ਉਦੋਂ ਦਾ ਹੀ ਜੁੜਿਆ ਜਦੋਂ ਦਾ ਮੈਂ ਇੱਥੇ ਆਇਆ ਹਾਂ ਅਤੇ ਬਾਕੀ ਸਟੂਡੈਂਟਾਂ ਦਾ ਦੇਖੀਏ ਉਹ ਵੀ ਆਪਾਂ ਦੇਖਦੇ ਰਹਿੰਦੇ ਹਾਂ ਆਲਾ ਦੁਆਲਾ ਹੁੰਦਾ ਆ ਕਿਤੇ ਕਿਤੇ ਹੋ ਜਾਂਦਾ ਆ ਮਤਲਬ ਯੰਗ ਆਪਣੀ ਉਮਰ ਜਦੋਂ ਹੁੰਦੀ ਆ ਥੋੜੀ ਮਸਤੀ ਚ ਕੁਛ ਕਈ ਗਲਤੀਆਂ ਵੀ ਹੋ ਜਾਂਦੀਆਂ ਆ ਹੁਣ ਜੇ ਗਲਤੀ ਨਾ ਹੋਵੇ ਹਨਾ ਬੰਦਾ ਫਿਰ ਗਲਤੀ ਹੀ ਨਾ ਕਰੇ ਫਿਰ ਬੰਦਾ ਬਣਦਾ ਨੀ ਜੇ ਗਲਤੀਆਂ ਤੋਂ ਹੀ ਸਿੱਖਦਾ ਆ ਬੰਦਾ ਹਨਾ ਜੇ ਗਲਤੀ ਕਰੀ ਨਾ ਫਿਰ ਉਹਨੂੰ ਬੰਦਾ ਫਿਰ ਉਹ ਤਾਂ ਮਹਾਨ ਹੀ ਬਣ ਗਿਆ ਹਨਾ ਤੇ ਹੌਲੀ ਹੌਲੀ ਆਪਾਂ ਜੇ ਸਿੱਖਾਂਗੇ ਗਲਤੀਆਂ ਕਰਾਂਗੇ ਤਾਂ ਆਪਾਂ ਸਿੱਖਾਂਗੇ ਵੀ ਜਿੰਨੇ ਸਟੂਡੈਂਟਸ ਨੂੰ ਅਸੀਂ ਮਿਲਦੇ ਹਾਂ ਉਹ ਆਪਣੀ ਸਟੱਡੀ ਵੀ ਕਰ ਰਹੇ ਨੇ ਉਹਨਾਂ ਨੇ ਫੀਸਾਂ ਵੀ ਕੱਢਣੀਆਂ ਨੇ ਆਪਣੀਆਂ ਉਸਦੇ ਨਾਲ ਨਾਲ ਘਰੇ ਰੋਟੀ ਪਾਣੀ ਵੀ ਕਰਨਾ ਹੁੰਦਾ ਮਤਲਬ ਇੰਨੇ ਆਪਣੀ ਬਿਜ਼ੀ ਨੇ ਲਾਈਫ ਦੇ ਵਿੱਚ ਜਿਹੜੇ ਟਾਈਮ ਅਸੀਂ ਆਏ ਸੀ ਮੈਂ 15 ਸਾਲ ਦਾ ਸੀ ਜਦੋਂ ਆਇਆ ਸੀ ਫੈਮਿਲੀ ਦੇ ਨਾਲ
ਅਸੀਂ ਉਹ ਔਖਾ ਨਹੀਂ ਦੇਖੀਆਂ, ਉਹ ਮੁਸ਼ਕਲਾਂ ਨਹੀਂ ਦੇਖੀਆਂ, ਤੇ ਜਦੋਂ ਅਸੀਂ ਕੰਪੇਅਰ ਕਰਦੇ ਆ ਇਥੋਂ ਦੇ ਬੋਰਨ ਬੱਚਿਆਂ ਨੂੰ ਤੇ ਸਟੂਡੈਂਟਸ ਨੂੰ, ਸਟੂਡੈਂਟਸ ਦੀ ਸਟਰਗਲ ਬਹੁਤ ਜ਼ਿਆਦਾ ਹੈ। ਜਿੱਥੇ ਤੱਕ ਮੈਨੂੰ ਲੱਗਦਾ ਹੈ ਇਹਨਾਂ ਨੇ ਮੁਕਾਮ ਵੀ ਬਹੁਤ ਵੱਡੇ ਪਾਉਣੇ ਨੇ, ਕਿਉਂਕਿ ਇਹ ਸਟਰਗਲ ਦੇ ਵਿੱਚੋਂ ਲੰਘ ਕੇ ਫਿਰ ਤੁਹਾਨੂੰ ਤੁਸੀਂ ਜਿੰਨੀ ਸਟਰਗਲ ਕੀਤੀ ਹੁੰਦੀ, ਮਿਹਨਤ ਕੀਤੀ ਹੁੰਦੀ, ਤੁਸੀਂ ਮਿਹਨਤ ਵਧਾਉਂਦੇ ਹੀ ਆ, ਕਦੀ ਘਟਾਉਂਦੇ ਨਹੀਂ ਆ। ਬਟ ਕਈ ਬੱਚੇ ਬੜੇ ਪ੍ਰਿਵਿਲੇਜ ਫੀਲ ਕਰਦੇ ਨੇ, ਉਹਨਾਂ ਨੂੰ ਕੰਮ ਨਹੀਂ ਕਰਨਾ ਪਿਆ, ਕੁਛ ਨਹੀਂ, ਸਾਰਾ ਕੁਛ ਬਣਾ ਬਣਾਇਆ ਮਿਲ ਗਿਆ। ਉਹਨਾਂ ਦੀਆਂ ਕੰਪਲੇਂਟਸ ਵੀ ਅਸੀਂ ਦੇਖੀਦੇ ਆ, ਸਾਨੂੰ 16 ਸਾਲ ਹੋ ਗਏ ਨੇ ਇੱਥੇ ਵਿਚਰਦੇ ਆ ਕਮਿਊਨਿਟੀ ਦੇ ਵਿੱਚ, ਉਹ ਬੱਚੇ ਸਾਰੇ ਅਸੀਂ ਦੇਖੇ ਨੇ 5 ਸਾਲ ਤੋਂ ਲੈ ਕੇ 20-25-30 ਸਾਲ ਤੱਕ, ਕਿੱਧਰ ਨੂੰ ਤੁਰੇ, ਕਿੱਥੋਂ ਸ਼ੁਰੂ ਹੋਏ। ਉਹਨਾਂ ਦੇ ਵਿੱਚ ਜੇ ਕੰਪੇਅਰ ਕਰੀਏ ਤਾਂ ਮੈਂ ਕਹਿੰਦਾ ਜੀ ਇੰਟਰਨੈਸ਼ਨਲ ਸਟੂਡੈਂਟਸ ਬਹੁਤ ਹੀ ਵਧੀਆ ਯੋਗਦਾਨ ਵੀ ਪਾਉਂਦੇ ਨੇ, ਮਿਹਨਤ ਵੀ ਕਰਦੇ ਨੇ ਕਮਿਊਨਿਟੀ ਦੇ ਵਿੱਚ, ਤੇ ਉਹ ਇੱਕ ਆਪਣਾ ਮੁਕਾਮ ਫਿਊਚਰ ਦੇ ਵਿੱਚ ਬਿਲਕੁਲ ਜੀ ਬਹੁਤ ਵੱਡੇ ਮੁਕਾਮ ਪਾਉਣਗੇ। ਹਾਂਜੀ, ਇੱਕ ਗੱਲ ਮੇਰੇ ਦਿਲ ਦੀ ਵੀ ਹੈਗੀ, ਜਿਵੇਂ ਦਿਲ 'ਚ ਕਾਫੀ ਟਾਈਮ ਦੀ ਰਲਕਦੀ ਸੀ, ਤੇ ਮਤਲਬ ਠੀਕ ਆ, ਕਈ ਜਿਵੇਂ ਪਲੱਸ ਟੂ ਕਰਕੇ ਆ ਜਾਂਦੇ ਆ ਹਨਾ, ਉਹਨਾਂ ਨੇ ਕਈ ਕਾਲਜ ਲਾਈਫ ਦੇਖੀ ਹੁੰਦੀ ਆ, ਕਈਆਂ ਨੇ ਉੱਥੇ ਕਾਫੀ ਐਕਸਪੀਰੀਅੰਸ ਲੈ ਲਿਆ, ਪਰ ਕਈ ਹੁੰਦੇ ਆ ਵੀ ਛੋਟੇ ਹੁੰਦੇ ਆ ਹਜੇ, ਉਹਨਾਂ ਨੇ ਓਨੀ ਉਮਰ ਨਹੀਂ ਮਤਲਬ ਭੁਗਤਾਈ ਹੁੰਦੀ ਆ ਆਪਣੀ, ਹਨਾ। ਤੇ ਇੱਥੇ ਹੁਣ ਪੰਜਾਬ, ਮੈਂ ਕਿਹਾ ਕਿ ਜਿਹੜੀ ਵੀਡੀਓ ਮੈਂ ਦੇਖੀ ਸੀਗੀ ਉਹ ਪੰਜਾਬੀ ਹੋਈ ਸੀ ਵੀ ਇਹ ਗੰਦ ਪਾ ਰਹੇ ਆ ਇਹ ਇਹ ਜੋ, ਹਨਾ। ਪਰ ਆਪਣਾ ਕਲਚਰ ਕੀ, ਆਪਣਾ ਕਲਚਰ ਇੰਨਾ ਕੁ ਵਧੀਆ ਆ, ਜਦੋਂ ਆਪਣੇ ਪਿੰਡ, ਇੱਕ ਪਿੰਡ ਹੁੰਦਾ ਆ, ਉਹਦੇ ਦੂਜੇ ਪਾਸੇ ਵੀ ਕੋਈ ਗਲਤ ਗੱਲ ਹੋ ਜਾਵੇ ਜਾਂ ਕੋਈ ਦੁੱਖ ਦੀ ਘੜੀ ਹੋ ਜਾਵੇ, ਦੂਜੇ ਪਾਸੇ ਉਹ ਪਿੰਡ ਦਾ ਬੰਦਾ ਚੱਲ ਗਿਆ ਵੀ ਸਾਡਾ ਪਿੰਡ ਆ, ਜਾਂ ਸਾਡੇ ਪਿੰਡ ਦੇ ਆਹ ਬੰਦੇ ਨਾਲ ਵੀ ਸਾਡੇ ਨਾਲ ਹੀ ਇਹ ਵਾਪਰੀ ਆ, ਦੁੱਖ 'ਚ ਸ਼ਰੀਕ ਹੁੰਦੇ ਆ, ਸਾਡੇ ਪਿੰਡ ਦਾ ਧੀ ਪੁੱਤ ਆ, ਸਭ ਕੁਛ ਆਇਆ। ਫਿਰ ਜਦੋਂ ਆਪਾਂ ਬਾਹਰ ਆ ਜਾਂਦੇ, ਇੱਥੇ ਤਾਂ ਕੋਈ ਪਿੰਡ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਪੰਜਾਬ 'ਚੋਂ ਆਏ ਜਾਂ ਕਿਤੇ ਵੀ, ਉਹ ਸਾਡੇ ਧੀ ਪੁੱਤ ਆ, ਅਸੀਂ ਉਹਨਾਂ ਨੂੰ ਮਤਲਬ ਵੀ ਗਲਤ ਕਹਿਣ ਨਾਲੋਂ ਕਿਉਂ ਨਾ ਆਪਾਂ ਉਹਦੇ ਬੈਠੀਏ, ਕਿਉਂਕਿ ਸਾਡੇ, ਅਸੀਂ ਵੀ ਮਾਪੇ ਛੱਡ ਗਏ ਆ ਵੀ ਸਾਡੇ ਇੱਥੇ ਕੌਣ ਸਹਾਰਾ ਆ, ਤੁਸੀਂ ਵੀ ਮਾਪੇ ਆ, ਜਦੋਂ ਸਾਡੇ ਤੋਂ ਵੱਡੇ ਆ ਬਜ਼ੁਰਗ ਆ, ਉਹ ਸਾਡੇ ਸਾਡੇ ਲਈ ਇੱਕ ਹਿਸਾਬ ਦੇ ਮਾਪੇ ਹੀ ਹੋ ਜਾਂਦੇ ਆ। ਆਪਾਂ ਉਹਨਾਂ ਨਾਲ ਬੈਠੀਏ, ਜੇ ਆਪਾਂ ਅਸੀਂ ਉਹਨਾਂ ਨੂੰ ਮਾਪੇ ਸਮਝਦੇ ਹਾਂ, ਉਹ ਵੀ ਆਪਾਂ ਨੂੰ ਆਪਦੇ ਬੱਚਿਆਂ ਵਾਂਗੂ ਸਮਝਾਉਣ ਵੀ ਆ ਸਹੀ ਆ ਗਲਤ ਆ, ਵੀ ਚਲੋ ਠੀਕ ਆ ਅੱਜ ਗਲਤੀ ਹੋ ਗਈ, ਤੁਸੀਂ ਗਾਂਹ ਨੂੰ ਕਰਿਓ ਨਾ, ਆਪਣਾ ਕਲਚਰ ਇੱਦਾਂ ਦਾ ਆ ਵੀ ਆਪਣਾ ਨਾਂ ਵੀ ਇੱਦਾਂ ਦਾ, ਆਪਣੀ ਸੁਸਾਇਟੀ ਇੱਦਾਂ ਦੀ ਆ, ਸਭ ਕੁਛ ਹੋ ਸਕਦਾ ਆ। ਜੇ ਉਹਨੂੰ ਆਪਾਂ ਮੰਦੇ ਪਾਸੇ ਲਿਆਉਣ ਨਾਲੋਂ ਜਾਂ ਮੰਦਾ ਕਹਿਣ ਨਾਲੋਂ ਜੇ ਆਪਾਂ ਇਹ ਵੀ ਹੱਲ ਲੱਭ ਲਈਏ ਤਾਂ ਸਭ ਕੁਛ ਹੋ ਸਕਦਾ ਆ, ਕੀ ਨਹੀਂ ਹੋ ਸਕਦਾ। ਬਿਲਕੁਲ, ਕਰਨ ਤੁਹਾਡੀ ਵੀ ਇਹੀ ਰਾਏ ਆ? ਬਿਲਕੁਲ ਜੀ, ਜਿੱਦਾਂ ਅਰਸ਼ ਵੀਰੇ ਉਹਨਾਂ ਨੇ ਕਿਹਾ ਨਾ, ਕਿਉਂਕਿ ਤਾੜੀ ਕਹਿੰਦੇ ਇੱਕ ਹੱਥ ਨਾਲ ਨਹੀਂ ਵੱਜਦੀ ਹੈਗੀ, ਸੋ ਇੱਦਾਂ ਨਹੀਂ ਹੁੰਦਾ ਨਾ ਵੀ ਸਾਰੇ ਸਟੂਡੈਂਟਸ ਹੀ ਮਾੜੇ ਆ, ਜਾਂ ਆਪਾਂ ਕਹਿ ਦਈਏ ਵੀ ਸਾਰੇ ਇੱਧਰ ਜਿਹੜੇ ਪਹਿਲਾਂ ਦੇ ਆਏ ਹੋਏ ਸਾਰੇ ਮਾੜੇ ਆ, ਸੋ ਮਿਕਸ ਹੀ ਹੁੰਦਾ ਜੀ ਕੰਮ। ਬਟ ਇਹ ਆ ਵੀ ਚਲੋ ਜੇ ਬੈਠ ਕੇ ਨਾ, ਬਜਾਏ ਕਿ ਉਸ ਚੀਜ਼ ਨੂੰ ਬਲੇਮ ਕਰਨ ਦੇ ਵੀ ਭਾਈ ਸਾਡੇ ਸਟੂਡੈਂਟਸ ਇੱਦਾਂ ਆ, ਉਹ ਤੁਸੀਂ ਵੀ ਤਾਂ ਉੱਥੇ ਹੀ ਆਏ ਹੋ ਨਾ, ਉਹੀ ਧਰਤੀ ਤੋਂ ਆਏ ਹੋ, ਉੱਥੇ ਦੀ ਅਸੀਂ ਜਾਏ ਹਾਂ ਨਾ, ਸੋ ਬਜਾਏ ਕੀ ਹੈ ਨਾ ਵੀ ਬਲੇਮ ਕਰਨ ਦੇ ਵੀ ਆਪਾਂ ਇਸ ਇੰਟਰਨੈਸ਼ਨਲ ਧਰਤੀ ਤੇ ਹੈਗੇ ਆ, ਆਪਾਂ ਇੱਕ ਪਰਿਵਾਰ ਵਾਂਗੂ ਮਿਲ ਜੁਲ ਕੇ ਰਹੀਏ, ਹੈ ਨਾ, ਵੀ ਉਹਨਾਂ ਨੂੰ ਸਮਝਾਈਏ ਜਾਂ ਵੀ ਪੁੱਤ ਆਹ ਚੀਜ਼ ਇੱਦਾਂ ਆ, ਨਹੀਂ ਇੱਦਾਂ ਸਹੀ ਲੱਗਦੀ, ਹੈ ਨਾ, ਸੋ ਉਹਦੇ ਨਾਲ ਪਿਆਰ ਬਣਿਆ ਰਹਿੰਦਾ, ਤੇ ਨਾਲੇ ਇਹ ਹੁੰਦਾ ਵੀ ਹਾਂ ਚਲੋ ਪੰਜਾਬੀ ਆਪਣੀ ਕਮਿਊਨਿਟੀ ਦੀ ਵੀ ਦਿਖਦੀ ਆ, ਵੀ ਯੂਨਾਈਟਡਨੈਸ ਦਿਖਦੀ ਆ, ਵੀ ਆਪਾਂ ਸਾਰੇ ਇਕੱਠੇ ਆ, ਬਜਾਏ ਕਿ ਆਪਾਂ ਇੱਕ ਦੂਜੇ ਨੂੰ ਬਲੇਮ ਕਰ ਦਿੰਦੇ ਹਾਂ ਯਾਰ ਆਹ ਇੱਦਾਂ ਆ, ਆਹ ਇੱਦਾਂ, ਉਹ ਚੀਜ਼ ਗਲਤ ਆ, ਬਲੇਮ ਨਹੀਂ ਕਰਨਾ ਚਾਹੀਦਾ। ਸਰਤਾਜ ਜੀ ਦੀ ਇੱਕ ਗੱਲ ਹੋਈ ਜੇ ਤਿਆਰੀ ਹੁੰਦੀ ਆਪਣੀ ਕਮਿਊਨਿਟੀ ਬਲੇਮ ਕਰਨਾ ਬਹੁਤ ਛੇਤੀ ਸ਼ੁਰੂ ਕਰ ਦਿੰਦੀ ਹੈ, ਬਟ ਉਹਦੇ ਸੋਲੂਸ਼ਨ ਲੱਭਣ ਦੇ ਵਿੱਚ ਨਹੀਂ ਹੈਗਾ। ਹਾਂ ਬਿਲਕੁਲ ਬਿਲਕੁਲ, ਜੇ ਤੁਹਾਨੂੰ ਲੱਗਦਾ ਹੈ ਪ੍ਰੋਬਲਮ ਹੈ, ਉਹਦਾ ਇਹ ਕੰਮ ਕਰੀਏ ਕਿ ਆਪਾਂ ਇਹਨੂੰ ਸੋਲਵ ਕਿੱਦਾਂ ਕਰਨਾ ਹੈ, ਆਪਾਂ ਅਵੇਅਰਨੈਸ ਵਧਾਈਏ ਜਿਹੜੀ ਚੀਜ਼ਾਂ ਦੀ ਨਹੀਂ ਪਤਾ। ਇੱਕ ਉਮਰ ਉਦਾਂ ਦੀ ਹੁੰਦੀ ਹੈ ਜੀ, ਅਸੀਂ ਵੀ 18-20 ਸਾਲ ਦੇ ਵਿੱਚ ਕਈ ਗਲਤੀਆਂ, ਬੰਦਾ ਹੁੱਲੜਬਾਜ਼ੀ ਕਈ ਕੁਛ ਕਰਦਾ ਹੈ, ਬਟ ਇਹ ਆ ਕਿ ਉਮਰ ਹੁੰਦੀ ਆ, ਉਸ ਨੂੰ ਤੁਸੀਂ ਪ੍ਰੋਪਰ ਗਾਈਡ ਕਰੋ ਸਕੂਲਾਂ ਦੇ ਵਿੱਚ, ਪ੍ਰੋਗਰਾਮ ਹੋਣ ਕਿ ਆਹ ਕਲਚਰ ਆ ਚੀਜ਼ ਨਹੀਂ ਕਰਨੀ, ਇੱਥੇ ਇੱਦਾਂ ਕਰਨੀ। ਸੋ ਜੇ ਅਵੇਅਰਨੈਸ ਵੱਲ ਆਪਾਂ ਧਿਆਨ ਦਈਏ ਕਿ ਉਹਦਾ ਸੋਲੂਸ਼ਨ ਕਿੱਦਾਂ ਲੱਭਣਾ ਹੈ, ਉਹ ਬੈਟਰ ਹੈ ਰੈਦਰ ਦੈਨ ਕਿ ਆਪਾਂ ਬਲੇਮ ਕਰ ਕਰਕੇ ਆਪਣੀ ਕਮਿਊਨਿਟੀ ਨੂੰ ਬਦਨਾਮ ਕਰੀਏ। ਜੀ, ਕਰਨ ਤੁਹਾਡੇ ਨਾਲ ਕੋਈ ਇੱਦਾਂ ਦਾ ਤਜਰਬਾ ਹੋਇਆ ਵੀ ਕੁਛ ਹੋਇਆ ਹੋਵੇ ਤਾਂ ਤੁਹਾਨੂੰ ਵੀ ਇਹ ਸੁਣਨ ਨੂੰ ਮਿਲਿਆ ਹੋਵੇ ਵੀ ਤੁਸੀਂ ਇੰਟਰਨੈਸ਼ਨਲ ਸਟੂਡੈਂਟਾਂ ਨੇ ਗੰਦ ਪਾਇਆ, ਇਹ ਉਹ ਕੁਛ ਇੱਦਾਂ ਦਾ ਹੋਇਆ ਤਜਰਬਾ? ਨਹੀਂ, ਉੱਦਾਂ ਇੱਦਾਂ ਦਾ ਤਜਰਬਾ ਤਾਂ ਨਹੀਂ ਹੋਇਆ, ਪਰ ਹਾਂ ਮੈਨੂੰ ਯਾਦ ਹੈ ਇੱਕ ਵਾਰ ਸਾਡੀ ਟੀਮ ਇੱਕ ਸ਼ੋਅ 'ਤੇ ਗਈ ਸੀਗੀ, ਅਤੇ ਉੱਥੇ ਇੱਕ ਬੰਦਾ ਸੀਗਾ ਜੀ, ਉਸ ਨੇ ਇਸ ਗੱਲ ਦਾ ਮਤਲਬ ਵੀ ਕਿਹਾ ਸੀ ਵੀ ਮੈਨੂੰ ਤੁਹਾਡੀ ਕਮਿਊਨਿਟੀ ਚੰਗੀ ਨਹੀਂ ਲੱਗਦੀ ਹੈਗੀ, ਤੁਸੀਂ ਇੱਦਾਂ ਆ, ਤੁਸੀਂ ਗਾਓ ਨਾ। ਅਸੀਂ ਲਾਈਕ ਗਾ ਰਹੇ ਸੀਗੇ ਅਤੇ ਸਾਰੀ ਆਡੀਅੰਸ ਬਹੁਤ ਇੰਜੋਏ ਕਰ ਰਹੀ ਸੀਗੀ, ਸੋ ਹੋਇਆ ਕੀ ਸੀਗਾ, ਉਹ ਮੁੰਡੇ ਦਾ ਮਾਮਾ ਹੀ ਸੀਗਾ, ਅਤੇ ਲਾਈਕ ਉਹਨੇ ਬਹੁਤ ਜ਼ਿਆਦਾ ਫਿਰ ਸਟੇਜ 'ਤੇ ਆ ਕੇ ਰੌਲਾ ਵਗੌਲਾ ਪਾਇਆ, ਫਿਰ ਬਟ ਫਿਰ ਉਦੋਂ ਬਾਅਦ ਸਾਰੀ ਆਡੀਅੰਸ ਨੂੰ ਚੱਕ ਕੇ ਲੈ ਕੇ ਗਈ, ਕਿਉਂਕਿ ਇੰਜੋਏ ਕਰ ਰਹੇ ਸੀ ਓਬਵੀਅਸਲੀ, ਅਤੇ ਬਾਕੀ ਕਾਫੀ ਗਲਤ ਬੋਲਿਆ, ਫਿਰ ਉਸ ਤੋਂ ਬਾਅਦ ਸਾਡਾ ਵੀ ਦਿਲ ਨਹੀਂ ਕੀਤਾ ਗਾਉਣ ਦਾ, ਪਰ ਫਿਰ ਚਲੋ ਅਸੀਂ ਸੋਚਿਆ ਨਹੀਂ ਕੋਈ ਗੱਲ ਨਹੀਂ, ਹੈ ਨਾ, ਵੀ ਹੋ ਜਾਂਦਾ ਆ। ਪਰ
चलो ठीक है अपने वड्डे भी है छोटे भी है भी सियाने नहीं कहा भी जे पहला तोलो फिर बोलो ओनू भी लाजमी रखना चाहिए है ना भी ये नहीं है चलो ठीक आ असी बच्चे हाँ तो कोई वड्डा आ पर रिस्पैक्ट तो हरेक की इको जी होंगी आ बाकी रहिंदा खुंदा हुण सोशल मीडिया ने जिथे ਸਾਡੇ ਵਰਗਿਆਂ ਨੂੰ ਮਤਲਬ ਵੀ ਪ੍ਰਮੋਟ ਕੀਤਾ ਆ ਉੱਥੇ ਫਿਰ ਦੂਜੇ ਪਾਸੇ ਉਹਦਾ ਫਾਇਦਾ ਉਹ ਵੀ ਚੱਕ ਲੈਣ ਨਾਲ ਦੀ ਨਾਲ ਵਾਇਰਲ ਵੀ ਮਿੰਟਾਂ 'ਚ ਹੀ ਕਰ ਦਿੰਦੇ ਆ ਵੀ ਆਹ ਚੱਕ ਲਓ ਜੀ ਇਹਨਾਂ ਨੇ ਐਵੇਂ ਕਰਤਾ ਜੀ ਬਿਲਕੁਲ ਬਿਲਕੁਲ ਤੇ ਚਲੋ ਖੈਰ ਆਪਾਂ ਉਸ ਪਾਸੇ ਨਾ ਜਾਈਏ ਬਿਲਕੁਲ ਬਿਲਕੁਲ ਠੀਕ ਹੈ ਐਸ਼ ਵੈਰੀ ਗੁੱਡ ਚਲੋ ਇਹ ਐਕਸਪੀਰੀਅੰਸ ਬਹੁਤ ਕੁਝ ਸਿਖਾਉਂਦੇ ਨੇ ਇਹ ਤਜਰਬਾ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ ਤੇ ਅੱਗੇ ਅਰਸ਼ ਕਰਨ ਕੀ ਸੁਣਾਉਣ ਜਾ ਰਹੇ ਹੋ ਸਾਨੂੰ ਥੋੜਾ ਕੀ ਮਨ ਕਰਦਾ ਸਾਡੀ ਆਡੀਅੰਸ ਦਾ ਮਨ ਕਰਦਾ ਬਸ ਤੁਸੀਂ ਉਹਨਾਂ ਨੂੰ ਪੋਜ਼ਿਟਿਵਿਟੀ ਦੇਣੀ ਉਹ ਜੋ ਤੁਸੀਂ ਵਧੀਆ ਵਧੀਆ ਸੁਣਾ ਸਕਦੇ ਹੋ ਸਾਨੂੰ ਸੁਣਾਓ ਕਿਹੜੀ ਚੀਜ਼ ਸੁਣਾਈ ਬੋਲੀ ਸੁਣਾਣੀ ਹੈ ਨਹੀਂ ਹੋਰ ਕੁਝ ਸੁਣਾ ਜਾਣਾ ਗਾਣਾ ਸੁਣਾ ਦੇਣਾ ਕੋਈ ਸੋ ਆ ਗੀਤ ਜਿਹੜਾ ਮੈਂ ਤੁਹਾਨੂੰ ਸੁਣਾਉਣ ਲੱਗਿਆ ਇਹ ਗੱਲ ਕਰਦੇ ਆ ਵੀ ਇੱਕ ਹਨਾ ਮੁੰਡਾ ਇੰਡੀਆ ਤੋਂ ਆਉਂਦਾ ਆ ਤੇ ਆ ਕੇ ਨਾ ਇੱਕਦਮ ਜਿਹੜਾ ਮਾਹੌਲ ਚੇਂਜ ਇੱਥੇ ਦਾ ਕੈਨੇਡਾ ਦਾ ਦੇਖਦਾ ਵੀ ਸਾਰੇ ਲੋਕੀ ਆਪਦੇ ਆਪਦੇ ਕੰਮਾਂ 'ਚ ਬਿਜ਼ੀ ਆ ਕੋਈ ਕਿਸੇ ਨੂੰ ਇੱਕ ਦੂਜੇ ਨੂੰ ਬੁਲਾਉਣ ਦਾ ਟਾਈਮ ਨਹੀਂ ਸੋ ਉਸ ਚੀਜ਼ 'ਤੇ ਗੀਤ ਆ ਸੋ ਕੀ ਕਹਿੰਦਾ ਕਾ ਤੋਂ ਜਰੇ ਨਾ ਆਵਾਮ ਤੇਰੇ ਸ਼ਹਿਰ ਦੀ लगे वखरी जी शाम तेरे शहर दी ओ यारा सानू पिंडों आया नू ओ यारा सानू पिंडों आया नू असी वाकफ नहीं हो इथों दे तौर तरीके तो ਕਿੰਜ ਸਿੱਖੇ ਸਲੀਕਾ ਮੂੰਹੋਂ ਚੁੱਪ ਕੀਤਿਆਂ ਤੋਂ ਮੂੰਹੋਂ ਚੁੱਪ ਕੀਤਿਆਂ ਤੋਂ ਰਜ਼ਾ ਹੋ ਗਈ ਏ ਨਿਲਾਮ ਤੇਰੇ ਸ਼ਹਿਰ ਦੀ ਲੱਗੇ ਵੱਖਰੀ ਜੀ ਸ਼ਾਮ ਤੇਰੇ ਸ਼ਹਿਰ ਦੀ ਓ ਯਾਰਾ ਸਾਨੂੰ ਪਿੰਡੋਂ ਆਇਆਂ ਨੂੰ के यारा सानू पिंडों आया नू ਬਿਊਟੀਫੁਲ ਇਹ ਸੌਂਗ ਦਾ ਮੈਂ ਜਾਣਨਾ ਚਾਹਾਂਗੀ ਕਿਹਦੇ ਵੱਲੋਂ ਲਿਖਿਆ ਗਿਆ ਸੌਂਗ ਇਹ ਮੇਰਾ ਫਰੈਂਡ ਹੀ ਹੈ ਜੀ ਉੱਥੋਂ ਪਿੰਡੋਂ ਸਤਿੰਦਰ ਮੁੰਡੇ ਦਾ ਨਾਂ ਆ ਤੇ ਉਹਨਾਂ ਨੇ ਲਿਖਿਆ ਸੀਗਾ ਉਹ ਅਸਲ 'ਚ ਹੁਣੀ ਕਿੱਥੇ ਕੈਨੇਡਾ 'ਚ ਆਇਆ ਤੇ ਬਾਕੀ ਕੰਪੋਜੀਸ਼ਨ ਅਸੀਂ ਦੋਨਾਂ ਨੇ ਮਿਲ ਕੇ ਕੀਤੀ ਸੀਗੀ ਵੈਰੀ ਗੁੱਡ ਬਹੁਤ ਸੋਹਣੀਆਂ ਇਹਦੀਆਂ ਜਿਹੜੀਆਂ ਲਾਈਨਸ ਨੇ ਬਹੁਤ ਸੋਹਣੀਆਂ ਲਿਖੀਆਂ ਗਈਆਂ ਨੇ ਅਰਸ਼ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕਿਹੜੇ ਪ੍ਰੋਜੈਕਟ ਕਰ ਰਹੇ ਹੋ ਕਿ ਕੁਝ ਲਿਖ ਰਹੇ ਹੋ ਲਿਖਣ 'ਤੇ ਤਾਂ ਕੰਮ ਜਾਰੀ ਆ ਓਕੇ ਵੀ ਜਦੋਂ ਵੀ ਕੋਈ ਵੀ ਥਾਟ ਆਉਂਦਾ ਆਪਾਂ ਲਿਖ ਲੈਂਦੇ ਹਾਂ ਤੇ ਫਿਲਹਾਲ ਤਾਂ ਸਾਡਾ ਜਿਹੜਾ ਮੇਨ ਫੋਕਸ ਆ ਵੀ ਇਸ ਲਾਈਵ ਸ਼ੋ ਤੇ ਹੀ ਆ ਬੈਕ ਟੂ ਲਾਈਵ ਜੋ ਕਰਵਾ ਰਹੇ ਆ ਤੇ ਜ਼ਿਆਦਾ ਹੁਣ ਸਾਡਾ ਰੁਝਾਨ ਇੱਧਰ ਹੀ ਹੋਇਆ ਵਿਆ ਵੀ ਅਸੀਂ ਸਾਰੇ ਜੇ ਇਕੱਠੇ ਹੁੰਦੇ ਹਾਂ ਚਾਹੇ ਹਫ਼ਤੇ 'ਚ 2 ਵਾਰੀ 3 ਵਾਰੀ ਜਿਵੇਂ ਵੀ ਟਾਈਮ ਲੱਗਦਾ ਆ ਜਿਵੇਂ ਆਪਣੇ ਕੰਮਾਂ ਰੁਝੇ ਵਿਆ ਤੋਂ ਹਨਾ ਵਿਹਲੇ ਹੋ ਕੇ ਸਰ ਨਾਲ ਦੀ ਨਾਲ ਅਸੀਂ ਇਕੱਠੇ ਹੋ ਜਾਂਦੇ ਆ ਫਿਰ ਹੁਣ ਇਹਦੇ ਤੇ ਹੀ ਆ ਸਾਡਾ ਜ਼ਿਆਦਾ ਜ਼ੋਰ ਤਾਂ ਇਹਦੇ ਤੇ ਲੱਗਿਆ ਹੋਇਆ ਆ ਸੋ ਬੈਕ ਟੂ ਲਾਈਵ ਜਿਹੜਾ ਸ਼ੋਅ ਹੋਣ ਜਾ ਰਿਹਾ ਉਹਦੇ ਲਈ ਕੀ ਤਿਆਰੀ ਕੀਤੀ ਉਹਦੇ ਵਿੱਚ ਕੀ ਕੀ ਸੁਣਨ ਜਾ ਰਹੇ ਨੇ ਲੋਕ ਜਿਹੜੇ ਕੀ ਕੀ ਮਿਲ ਸਕਦਾ ਉਹਨਾਂ ਨੂੰ ਵਧੀਆ ਉਹਦੇ ਤੇ ਸੂਫੀ ਵੀ ਮਿਲੂਗਾ ਓਕੇ ਕਲਾਸੀਕਲ ਵੀ ਮਿਲੂਗਾ ਰੋਮਾਂਟਿਕ ਵੀ ਮਿਲੂਗਾ ਕਮੇਡੀ ਵੀ ਮਿਲੂਗੀ ਤੇ ਬੋਲੀਆਂ ਫੋਕ ਓਕੇ ਤੇ ਜਿਵੇਂ ਬਾਰ ਵੀ ਰਸ ਆਪਣਾ ਸਾਰੇ ਰੰਗ ਸਾਰੇ ਬੜੀ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੀਆਂ ਨੇ ਕਿ ਜਿਹੜੀਆਂ ਚੀਜ਼ਾਂ ਨੂੰ ਲੋਕੀ ਇੰਜੋਏ ਕਰਨੇ ਜੀ ਬਿਲਕੁਲ ਸੋ ਅਰਸ਼ ਬੋਲੀਆਂ ਤੋਂ ਬਿਨਾਂ ਦੇਖੋ ਨਾ ਤਾਂ ਸ਼ਾਨੇ ਪੰਜਾਬ ਵਾਲੇ ਦਾ ਸ਼ੋਅ ਪੂਰਾ ਹੋਣਾ ਤੇ ਨਾ ਹੀ ਸਾਡਾ ਸ਼ੋਅ ਪੂਰਾ ਹੋਣਾ ਸੋ ਅਸੀਂ ਚਾਹਾਂਗੇ ਕਿ ਥੋੜੀਆਂ ਜਿਹੀਆਂ ਬੋਲੀਆਂ ਜਿਹੜੀਆਂ ਉਹ ਤੁਸੀਂ ਸਾਡੇ ਲਈ ਵੀ ਜ਼ਰੂਰ ਪ੍ਰੈਜ਼ੈਂਟ ਕਰੋ ਤੁਹਾਨੂੰ ਇਹ ਦੱਸਾਂਗੇ ਕਿ ਐਂਡ ਤੇ ਅਸੀਂ ਰੱਖਿਆ ਹੈ ਅੱਧਾ ਪੌਣਾ ਘੰਟਾ ਘੰਟਾ ਓਕੇ ਸਾਰਾ ਬੋਲੀਆਂ ਦਾ ਹੀ ਮਿਕਸ ਗਾਣਿਆਂ ਦਾ ਹੋਊਗਾ ਓਕੇ ਕਿ ਲੋਕੀ ਨੱਚਣ ਉੱਥੇ ਆ ਕੇ ਇੰਜੋਏ ਕਰਕੇ ਜਾਣਗੇ ਓਕੇ ਹਾਂਜੀ ਬਹੁਤ ਵਧੀਆ ਚੀਜ਼ ਹੈ ਬੋਲੀਆਂ ਆਪਾਂ ਚਲੋ ਸੁਣਾਉਂਦੇ ਰਹਾਂਗੇ ਇੱਕ ਹੋਰ ਚੀਜ਼ ਆ ਉਹ
ਚਲ ਸੁਣਾਉਂਦੀ ਆ ਤੁਹਾਨੂੰ ਨਹੀਂ ਨਹੀਂ ਦੱਸੋ ਕੀ ਕਹਿਣਾ ਚਾਹੁੰਦੇ ਆ ਹਾਂ ਇਹ ਉਹ ਸੁਣਾ ਕੇ ਦੱਸ ਦੇਣਾ ਅੱਛਾ ਸੁਣਾ ਕੇ ਚਲੋ ਠੀਕ ਹੈ ਸੁਣਾ ਦੇ ਕਹਿੰਦੇ ਜਿਵੇਂ ਹੁਣ ਦਾ ਜ਼ਮਾਨਾ ਤਾਂ ਬੜਾ ਤੇਜ਼ ਹੋ ਗਿਆ ਹਨਾ ਤੇ ਚਾਰ ਸੱਸਾਂ ਹੁੰਦੀਆਂ ਆ ਨੌਂ ਤੇ ਸੱਸ ਦਾ ਪਿਆਰ ਦਿਖਾਇਆ ਗਿਆ ਇਹਦੇ ਚ ਓਕੇ ਤੇ ਉਹ ਹੁੰਦੀਆਂ ਜਿਵੇਂ ਆਪਣੇ ਪੁਰਾਣੇ ਜ਼ਮਾਨੇ ਚ ਹੁੰਦਾ ਹੱਥੀਂ ਕਿਰਤ ਕਰਦੀਆਂ ਸੀ ਤਾਰਿਆਂ ਦੀ ਛਾਵੇਂ ਉੱਠ ਖੜਨਾ ਹੁਣ ਤਾਂ 11-11 ਵਜੇ ਤੱਕ ਨੀਂਦ ਨਹੀਂ ਖੁੱਲਦੀ ਤੇ ਤਾਰਿਆਂ ਦੀ ਛਾਵੇਂ ਉੱਠ ਖੜਨਾ ਉਹਨਾਂ ਨੇ ਆਪਦੇ ਹੱਥ ਨਾਲ ਚੱਕੀ ਨੂੰ ਪੀਂਦੀਆਂ ਸੀਗੀਆਂ ਆਟਾ ਤਾਜ਼ਾ ਭਿਹਾਉਣਾ ਫਿਰ ਉਹਨਾਂ ਦੀਆਂ ਰੋਟੀਆਂ ਬਣਾਉਣੀਆਂ ਆਪਣੇ ਪਤੀ ਨੂੰ ਹਨਾ ਆਪਣੇ ਕੰਤ ਨੂੰ ਖੇਤਾਂ ਵੱਲ ਤੋਰ ਦੇਣਾ ਸਾਜਰੇ ਸਾਜਰੇ ਤੇ ਉਹਨਾਂ ਨੂੰ ਇੱਦਾਂ ਉਹਨਾਂ ਦੀ ਜਿਹੜਾ ਲਿਵਿੰਗ ਸਟਾਈਲ ਹੁੰਦਾ ਉਹਨਾਂ ਦੀ ਸੋਚ ਇੱਦਾਂ ਦੀ ਬਣ ਗਈ ਹੁੰਦੀ ਹੈ ਵੀ ਖੈਰ ਸਾਡੇ ਨੋਹਾਂ ਵੀ ਇੱਦਾਂ ਦੀਆਂ ਹੀ ਆਉਣੀਆਂ ਪਰ ਕਿੱਥੇ ਜ਼ਮਾਨਾ ਬਦਲਦਾ ਬਦਲ ਜਾਂਦਾ ਆ ਤੇ ਉਹ ਹੁਣ ਭਾਈ ਮਾਡਰਨ ਜ਼ਮਾਨਾ ਹੁੰਦਾ ਆ ਤੇ ਮਾਡਰਨ ਆ ਜਾਂਦੀਆਂ ਹੁਣ ਉਹਨਾਂ ਦੇ ਰੰਗ ਢੰਗ ਵੇਖ ਕੇ ਤੇ ਉਹ ਕੱਲੀ ਕੱਲੀ ਕੀ ਸਿਫਤ ਸੁਣਾਉਂਦੀ ਆ ਤੁਹਾਨੂੰ ਉਹ ਸੁਣਾਉਂਦੇ ਆ ਠੀਕ ਹੈ ਉਹ ਸਿਫਤ ਸੁਣਾ ਦਿਓ ਸਾਨੂੰ ਵੀ ਹਾਂ ਦੇਖ ਗਏ ਹੋ ਇੱਦਾਂ ਸੁਣਾ ਦੇ ਉਹ ਇੱਕ ਆਖਦੀ ਮੈਂ ਤਾਂ ਬੜੀ ਤਪਾਈ ਨੋਹਾਂ ਦੀ ਉਹ ਸੱਚੀ ਆਖ ਸੁਣਾਵਾ ਹੱਦ ਟਪਾਈ ਸੋਹਾਂ ਦੀ ਹੁਣ ਪੁਰਾਣੀਆਂ ਬੁੜੀਆਂ ਨੂੰ ਆਦਤ ਬੜੀ ਭੈੜੀ ਹੁੰਦੀ ਆ ਗੱਲ ਵੋ ਮੈਂ ਸੱਚੀ ਕਹੀ ਜਾਂਦੀਆਂ ਹੁਣ ਸੌਂ ਲਾਜ਼ਮੀ ਖਾਣੀ ਦੀ ਨਹੀਂ ਸੌਂ ਲੱਗੇ ਭੈਣੇ ਮੇਰੀ ਸੌਂ ਤਾਂ ਹੀ ਕਰਦੀ ਆ ਹਨਾ ਇਹ ਗੱਲ ਹੈਗੀ ਆ ਹਨਾ ਉਹ ਇੱਕ ਆਖਦੀ ਮੈਂ ਤਾਂ ਬੜੀ ਤਪਾਈ ਨੋਹਾਂ ਦੀ ਸੱਚੀ ਆਖ ਸੁਣਾਵਾ ਹੱਦ ਟਪਾਈ ਸੋਹਾਂ ਦੀ ਖੁਦ ਨੂੰ ਬੜਾ ਕਹਾਉਂਦੀ ਕਹਿੰਦੀ ਐਵੇਂ ਕੀਤੀ ਏ ਉਹ ਕਰਦੀ ਚੋਜ ਨਰਾਲੇ ਲੱਗੇ ਐਵੇਂ ਕੀਤੀ ਏ ਉਹ ਧਾਗੇ ਨਾਲ ਉਡਾਵੇ ਹੁਣ ਉਹਨੂੰ ਪਤਾ ਲੱਗ ਜਾਂਦਾ ਵੀ ਧਾਗੇ ਨਾਲ ਆਪਾਂ ਥਰੈਡਿੰਗ ਨੀ ਕਰਦੀਆਂ ਹੁੰਦੀਆਂ ਬੇਬੇ ਨੂੰ ਨੀ ਪਤਾ ਹੁੰਦਾ ਹਨਾ ਬੇਬੇ ਕਹਿੰਦੇ ਉਹਨੂੰ ਪਤਾ ਨੀ ਧਾਗੇ ਨਾਲ ਕੱਟ ਕੱਟ ਕੇ ਵਾਲ ਸਹੇਲੀਆਂ ਨਾ ਕਰਗੀਆਂ ਕਰ ਲੈਂਦੀਆਂ ਹਨਾ ਉਹ ਧਾਗੇ ਨਾਲ ਉਡਾਵੇ ਸਹੇਲੀਆਂ ਮੁੰਨੀ ਰੱਖਦੀ ਏ ਬੁੱਲ ਵੇਲੇ ਨਾ ਰਹਿੰਦੇ ਸੁਰਖੀ ਤੁੰਨੀ ਰੱਖਦੀ ਏ ਉਹ ਭਾਂਤ ਭਾਂਤ ਦੇ ਰੰਗੇ ਦਫਾ ਪਟਾਈ ਨੋਹਾਂ ਦੀ ਅਨੇਲ ਪੇਂਟ ਹੁੰਦੀ ਸੀ ਹਨਾ ਕੁੜੀਆਂ ਨਾ ਚੁੰਨੀ ਦੇ ਨਾਲ ਦੀਆਂ ਦੁਪੱਟੇ ਦੇ ਨਾਲ ਕੰਟਰਾਸਟ ਬਣਾ ਕੇ ਇੱਕ ਕਲਰ ਲਾਉਂਦੀਆਂ ਹੁੰਦੀਆਂ ਸੀ ਪਹਿਲਾਂ ਹੁਣ ਵੀ ਲਾਉਂਦੀਆਂ ਹੁਣ ਉੱਤੇ ਫਲਾਵਰ ਜੇ ਬਣਾਉਣ ਲੱਗ ਗਈਆਂ ਹਨਾ ਬੇਬੇ ਹਰਾ ਨੇਲ ਆਰਟ ਸ਼ੁਰੂ ਹੋ ਗਿਆ ਨਾ ਹਾਂ ਨੇਲ ਆਰਟ ਸ਼ੁਰੂ ਹੁਣ ਬੇਬੇ ਨੂੰ ਕਿੱਥੇ ਪਤਾ ਹੁੰਦਾ ਵੀ ਆਹ ਪਤਾ ਨਹੀਂ ਘੁੱਗੀ ਜੀ ਕਿਵੇਂ ਬਣਾਈ ਹਨਾ ਉਹ ਭਾਂਤ ਭਾਂਤ ਦੇ ਰੰਗੇ ਦਫਾ ਪਟਾਈ ਨੋਹਾਂ ਦੀ ਉਹ ਇੱਕ ਅੱਖ ਦੀ ਮੈਂ ਤਾਂ ਬੜੀ ਤਪਾਈ ਨੋਹਾਂ ਦੀ ਹੁਣ ਦੂਜੀ ਕੀ ਕਹਿੰਦੀ ਆ ਉਹ ਦੂਜੀ ਆਖੇ ਭੈਣੇ ਤੇਥੋਂ ਕਾਹਦਾ ਪਰਦਾ ਏ ਉਹ ਕਹੇ ਪਲਾਜ਼ੋ ਪਾਉਂਦੀ ਗਿੱਟਿਆਂ ਕੋਲੋਂ ਚੜਦਾ ਏ ਉੱਚਾ ਹੁੰਦਾ ਨਾ ਥੋੜਾ ਜਿਹਾ ਐਂਗਲ ਟੱਚ ਜਾਣਾ ਥੋੜੇ ਥੋੜੇ ਗਿੱਟੇ ਜੇ ਨੰਗੇ ਹੁੰਦੇ ਹੁੰਦੇ ਆ ਉਹ ਦੂਜੀ ਆਖੇ ਭੈਣੇ ਤੇਥੋਂ ਕਾਹਦਾ ਪਰਦਾ ਏ ਕਹੇ ਸ਼ਰਾਰਾ ਪਾਉਂਦੀ ਗਿੱਟਿਆਂ ਕੋਲੋਂ ਚੜਦਾ ਏ ਮੱਛਰਦਾਨੀ ਵਰਗਾ ਘੱਗਰਾ ਹੁਣ ਉਹ ਜਿਹੜਾ ਨੈੱਟ ਵਾਲਾ ਹਾਂ ਨੈੱਟ ਦੇ ਸੂਟ ਬਣੇ ਹੁੰਦੇ ਹਨਾ ਡਰੈਸਾਂ ਹੀ ਆ ਬੇਬੇ ਨੂੰ ਪਤਾ ਹੁੰਦਾ ਵੀ ਸਾਡੇ ਜ਼ਮਾਨੇ 'ਚ ਚਾਰ ਡੰਡੇ ਲਾ ਕੇ ਮੱਛਰਦਾਨੀ ਬਣਾਉਂਦੇ ਹੁੰਦੇ ਅਸੀਂ ਹਨਾ ਵੀ ਇਹ ਸੂਟ ਬਣਾਈ ਫਿਰਦੀ ਆ ਉਹ ਮੱਛਰਦਾਨੀ ਵਰਗਾ ਘੱਗਰਾ ਕਹਿੰਦੀ ਪਾਉਣਾ ਫੰਕਸ਼ਨ ਤੇ ਵਾਲ ਏਦਾਂ ਲਹਿਰਾਉਂਦੇ ਧੂੰਆਂ ਉੱਡਦਾ ਜੰਕਸ਼ਨ ਤੇ ਉਹ ਵੱਡੀ ਬਾਂਹ ਦੇ ਸੂਟਾਂ ਦੇ ਵਿੱਚ ਠੁਰ ਠੁਰ ਕਰਦੀ ਏ ਹੁਣ ਠੰਡ ਜਿੰਨੀ ਮਰਜ਼ੀ ਹੋਵੇ ਉਹਨੇ ਕੱਟ ਸਲੀਵ ਪਾਉਣੇ ਹੁੰਦੇ ਹਨਾ ਵੀ ਟੌਰਚ ਨੀ ਫਰਕ ਪੈਣਾ ਚਾਹੀਦਾ ਚਾਹੇ ਨਮੂਨੀਆਂ ਕਰਾ ਕੇ ਬਹਿ ਜਾਵੇ ਉਹ ਵੱਡੀ ਬਾਂਹ ਦੇ ਸੂਟਾਂ ਦੇ ਵਿੱਚ ਠੁਰ ਠੁਰ ਕਰਦੀ ਏ ਤੁਰਦੀ ਤਾਂ ਇੰਜ ਲੱਗੇ ਜਾਂ ਮਰਗਾਈ ਤਰਦੀ ਏ ਉਹ ਪਾਊਡਰ ਰੰਗ ਬਰੰਗੇ ਮੁੱਖ ਚੱਟ ਲਾਲੀ ਫੜਦਾ ਏ ਦੂਜੀ ਆਖੇ ਭੈਣੇ ਤੇਥੋਂ ਕਾਹਦਾ ਪਰਦਾ ਏ ਉਹ ਕਹੇ ਪਲਾਜ਼ੋ ਪਾਉਂਦੀ ਗਿੱਟਿਆਂ ਕੋਲੋਂ ਚੜਦਾ ਏ ਦੂਜੀ ਆਖੇ ਭੈਣੇ ਤੇਥੋਂ ਕਾਹਦਾ ਪਰਦਾ ਏ ਉਹ ਤੀਜੀ ਕਰੇ ਕਲੋਲਾਂ ਕਹਿੰਦੀ ਹੱਦ ਮੁਕਾ ਦਿੰਦੀ ਉਹ ਡੋਸਾ ਪੀਜ਼ਾ ਚਿਕਨ ਚਿੱਲੀ ਨੂੰ ਵੱਟ ਚੜਾ ਦਿੰਦੀ ਉਹ ਖਾਂਦੀ ਵਾਲੀ ਹੁੰਦੀ ਤੀਜੀ ਹਨਾ ਉਹ ਤੀਜੀ ਕਰੇ ਕਲੋਲਾਂ ਕਹਿੰਦੀ ਹੱਦ ਮੁਕਾ ਦਿੰਦੀ ਉਹ ਡੋਸਾ ਪੀਜ਼ਾ ਚਿਕਨ ਚਿੱਲੀ ਨੂੰ ਵੱਟ ਚੜਾ ਦਿੰਦੀ ਆ ਹਰੀ ਜੀ ਚਾਹ ਦੇ ਪੈਟਕ ਹੁਣ ਉਹ ਜਿਹੜੀ ਠੇਠ ਬੋਲੀ ਹੁੰਦੀ ਸੀ ਨਾ ਪੈਕਟ ਨੂੰ ਪੈਟਕ ਕਹਿੰਦੇ ਹੁੰਦੇ ਸੀ ਹਨਾ ਹਰੀ ਜੀ ਚਾਹ ਦੇ ਪੈਟਕ ਕਹਿੰਦੀ ਦੂਜੀ ਲੰਘੇ ਨਾ ਉਹ ਮੈਂ ਤਾਂ ਹੈਲਥ ਕੌਂਸ਼ੀਅਸ ਕਹਿੰਦੀ ਭੋਰਾ ਸੰਗੇ ਨਾ ਵੀ ਉਹਨੇ ਛੱਡਣਾ ਵੀ ਕੁਛ ਨੀ ਬਰਗਰ ਡੋਸਾ ਸਾਰਾ ਕੁਛ ਸੜਕ ਜਾਂਦੀ ਆ ਹਨਾ ਫਿਰ ਨਾਲ ਗ੍ਰੀਨ ਟੀ ਵੀ ਚਾਲੂ ਰੱਖਣੀ ਆ ਕਿਤੇ ਮੋਟੀ ਵੀ ਨਾ ਹੋ ਜਾਵੇ ਫਿਰ ਕਹਿੰਦੀ ਮੈਂ ਤਾਂ ਹੈਲਥ ਕੌਂਸ਼ੀਅਸ ਆ ਕਹਿੰਦੀ ਹਨਾ ਉਹ ਜਦ ਰੋਟੀ ਨੂੰ ਆਖਾਂ ਮੂੰਹ ਤੇ ਬਾਹਰ ਵੱਜ ਜਾਂਦੇ ਉਹ ਵਿੱਚ ਕਿਚਨ ਦੇ ਜਾ ਕੇ ਸਾਰੇ ਹਾਸੇ ਭੱਜ ਜਾਂਦੇ ਉਹ ਬਾਲੀ ਚੁਸਤ ਚ ਲਾਕੋ ਭਿੰਡੀਆਂ ਵਿੱਚ ਪਾਣੀ ਪਾ ਦਿੰਦੀ ਗ੍ਰੇਵੀ ਵਾਲੀਆਂ ਭਿੰਡੀਆਂ ਧਰ ਦਿੰਦੀ ਹਨਾ ਉਹ ਤੀਜੀ ਕਰੇ ਕਲੋਲਾ ਕਹਿੰਦੀ ਹੱਦ ਮੁਕਾ ਦਿੰਦੀ ਡੋਸਾ ਪੀਜ਼ਾ ਚਿਕਨ ਚਿੱਲੀ ਨੂੰ ਵੱਟ ਚੜਾ ਦਿੰਦੀ ਤੀਜੀ ਕਰੇ ਕਲੋਲਾ ਕਹਿੰਦੀ ਹੱਦ ਮੁਕਾ ਦਿੰਦੀ
ਉਹ ਚੌਥੀ ਦੁੱਖ ਸੁਣਾਵਾਂ ਕੈਸਾ ਲਾਣਾ ਸਾਡਾ ਨੀ ਉਹ ਟੀਵੀ ਰੋਗ ਲਗਾਇਆ ਕੈਸਾ ਰੋਗੇ ਡਾਡਾ ਨੀ ਟੀਵੀ ਬਹੁਤ ਦੇਖਦੀ ਹੁੰਦੀ ਆ ਟੀਵੀ ਮੂਰੇ ਨੀ ਹੈਲਦੀ ਓਏ ਉਧਰ ਨਾਟਕ ਚੱਲੇ ਚੜਦੇ ਕਿਹੜੇ ਨੀ ਭੈਣੇ ਉਹ ਟੀਵੀ ਮੂਹਰੇ ਬੈਠੀ ਅਥਰੂ ਕੇਰੇ ਨੀ ਭੈਣੇ ਉਹ ਮੈਂ ਜਾ ਗਲ ਨੂੰ ਲਾਇਆ ਆ ਕੀ ਹਾਲ ਬਣਾਇਆ ਏ ਅੱਗੋਂ ਪਤਾ ਕੀ ਕਹਿੰਦੀ ਆ ਉਹ ਰਤਾ ਪਿਆਰ ਨੀ ਕਰਦਾ ਰਾਹੁਲ ਨੇ ਚੱਕਰ ਚਲਾਇਆ ਏ ਉਹ ਨਾ ਸਮਝੇ ਸਮਝਾਇਆ ਬੜਾ ਮਗਜ਼ ਪਿਆ ਖਾਦਾ ਨੀ ਚੌਥੀ ਦੁੱਖ ਸੁਣਾਵਾਂ ਕੈਸਾ ਲਾਣਾ ਸਾਡਾ ਨੀ ਟੀਵੀ ਰੋਗ ਲਗਾਇਆ ਕੈਸਾ ਰੋਗੇ ਡਾਡਾ ਨੀ ਚੌਥੀ ਦੁੱਖ ਸੁਣਾਵਾਂ ਕੈਸਾ ਲਾਣਾ ਸਾਡਾ ਨੀ ਉਹ ਚੌਥੀ ਦੁੱਖ ਸੁਣਾਵਾਂ ਕੈਸਾ ਲਾਣਾ ਸਾਡਾ ਨੀ ਬਹੁਤ ਹੀ ਸੋਹਣੀਆਂ ਤੇ ਬੜੀਆਂ ਹੀ ਉਹ ਕਹਿੰਦੇ ਨਾ ਟਿੱਪਣੀ ਕਰਨ ਵਾਲੀਆਂ ਜਿਹੜੀਆਂ ਇਹ ਸਾਰੀਆਂ ਹੈਗੀਆਂ ਤੁਹਾਡੀਆਂ ਜਿਹੜੀਆਂ ਬੋਲੀਆਂ ਕਹਿ ਸਕਦੀ ਆ ਮੈਂ ਇਹਨਾਂ ਨੂੰ ਪਰ ਇਹ ਤੁਸੀਂ ਜੇ ਅੱਜ ਕੱਲ ਵਾਲੀਆਂ ਜਿਹੜੀਆਂ ਨੂੰਹਾਂ ਨੇ ਨਾ ਉਹਨਾਂ ਨੇ ਤੁਹਾਡੇ ਵੈਰ ਬਹੁਤ ਪੈ ਜਾਣਾ ਇੰਨਾ ਸੱਚ ਨਹੀਂ ਬੋਲੀਦਾ ਹੁੰਦਾ ਥੋੜਾ ਬਚ ਕੇ ਰਿਹਾ ਕਰੋ ਆਖ ਆਸ਼ਕਾਂ ਵਾਲੀ ਦੇ ਨਾਲ ਖਾਣ ਬਿਨਾ ਨਹੀਂ ਝਾਕੀ ਦਾ ਘਰ ਹੀ ਵੱਟਿਆ ਜਾਵੇ ਇੰਨਾ ਸੱਚ ਨਹੀਂ ਆ ਕੀ ਬਿਲਕੁਲ ਬਿਲਕੁਲ ਇਹ ਤੁਸੀਂ ਬਹੁਤ ਜ਼ਿਆਦਾ ਪੰਡੀ ਲਾ ਰਹੇ ਹੋ ਉਹਨਾਂ ਦੀ ਥੋੜਾ ਜਿਹਾ ਇਸ ਚੀਜ਼ ਨਹੀਂ ਪਰ ਚਲੋ ਇਸ ਗੱਲ ਚਲੋ ਆਪਾਂ ਖੈਰ ਇੰਜੋਏ ਚਲੋ ਇੰਜੋਏ ਹਾਂਜੀ ਮੈਂ ਵੈਸੇ ਤੁਹਾਨੂੰ ਮਜ਼ਾਕ ਕਰ ਰਹੀ ਹਾਂ ਇੰਜੋਏ ਉਹ ਸੁਣਨ ਦੇ ਵਿੱਚ ਜਿਹੜੀਆਂ ਪਹਿਲਾਂ ਵੀ ਸਿੱਠਣੀਆਂ ਹੁੰਦੀਆਂ ਸੀਗੀਆਂ ਜਦੋਂ ਗਾਉਂਦੇ ਸੀਗੇ ਤਾਂ ਸਿੱਠਣੀਆਂ ਦੇ ਵਿੱਚ ਲੰਬੇ ਹੀ ਹੁੰਦੇ ਸੀਗੇ ਪਰ ਫਿਰ ਵੀ ਸਾਰੇ ਇੰਜੋਏ ਕਰਦੇ ਹੁੰਦੇ ਸੀਗੇ ਅੱਜ ਵੀ ਜਦੋਂ ਸਿੱਠਣੀਆਂ ਗਾਈਆਂ ਜਾਂਦੀਆਂ ਨੇ ਵਿਆਹਾਂ ਦੇ ਵਿੱਚ ਤਾਂ ਇਹ ਲੱਗਦਾ ਵੀ ਵਿਆਹ ਸਿੱਠਣੀਆਂ ਦੇ ਬਿਨਾਂ ਅਧੂਰਾ ਹੀ ਮੰਨਿਆ ਜਾਂਦਾ ਹੈ ਹੁਣ ਅਖੀਰ ਦੇ ਵਿੱਚ ਸਮਾਂ ਵੈਸੇ ਥੋੜਾ ਰਹਿ ਗਿਆ ਆਪਣੇ ਕੋਲ ਤੇ ਮੈਂ ਕਹਾਂਗੀ ਥੋੜੀਆਂ ਜਿਹੀਆਂ ਚੱਕਵੀਆਂ ਬੋਲੀਆਂ ਦੋ ਤਿੰਨ ਸੁਣਾਓ ਜਿਹਦੇ ਨਾਲ ਆਪਾਂ ਸ਼ੋਅ ਵਾਈਂਡ ਅਪ ਕਰੀਏ ਬੈਠਕ ਕੁੜੀਏ ਵਿੱਚ ਰਖਾਉਂਦੀ ਆਲੇ ਰਾਤ ਤੇਰੀ ਬੈਠਕ ਕੁੜੀਏ ਵਿੱਚ ਰਖਾਉਂਦੀ ਆਲੇ ਆਲਿਆਂ ਦੇ ਵਿੱਚ ਬੰਦ ਬੋਤਲਾਂ ਉਹਨਾਂ ਦੇ ਮੂੰਹ ਕਾਲੇ ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕਵਾਰੇ ਤੇਰੀ ਫੋਟੋ ਤੇ ਓ ਸ਼ਰਤਾਂ ਲਾਉਣ ਕਵਾਰੇ ਤੇਰੀ ਫੋਟੋ ਤੇ ਓ ਬੱਲੇ ਬੱਲੇ ਓ ਸ਼ਾਬਾ ਸ਼ਾਬਾ ਬੱਲੇ ਬੱਲੇ ਵੀ ਹੱਸਦੀ ਦੇ ਦੰਦ ਗਿਣਦਾ ਸ਼ਾਬਾ ਸ਼ਾਬਾ ਵੀ ਹੱਸਦੀ ਦੇ ਦੰਦ ਗਿਣਦਾ ਉਹ ਗਿਣੇ ਨੱਚਦੀ ਦੇ ਲੱਕ ਦੇ ਹੁਲਾਰੇ ਹੱਸਦੀ ਦੇ ਦੰਦ ਗਿਣਦਾ ਗਿਣੇ ਨੱਚਦੀ ਦੇ ਲੱਕ ਦੇ ਹੁਲਾਰੇ ਹੱਸਦੀ ਦੇ ਦੰਦ ਗਿਣਦਾ ਬੱਲੇ ਬੱਲੇ ਨੀ ਬੇਰੀਆਂ ਦੇ ਬੇਰ ਖਾਣੀਏ ਸ਼ਾਵਾ ਸ਼ਾਵਾ ਵੀ ਬੇਰੀਆਂ ਦੇ ਬੇਰ ਖਾਣੀਏ ਸ਼ਾਵਾ ਸ਼ਾਵਾ ਨੀ ਬੇਰੀਆਂ ਦੇ ਬੇਰ ਖਾਣੀਏ ਬੱਲੇ ਬੱਲੇ ਵੀ ਬੇਰੀਆਂ ਦੇ ਬੇਰ ਖਾਣੀਏ ਸਾਨੂੰ ਗਿਟਕਾ ਨੀ ਸਾਨੂੰ ਗਿਟਕਾ ਸਾਨੂੰ ਗਿਟਕਾ ਗਿਣ ਤੇ ਰੱਖ ਲੈ ਬੇਰੀਆਂ ਦੇ ਬੇਰ ਖਾਣੀਏ ਸਾਨੂੰ ਗਿਟਕਾ ਗਿਣਨ ਤੇ ਰੱਖ ਲੈ ਬੇਰੀਆਂ ਦੇ ਬੇਰ ਖਾਣੀਏ ਸਾਨੂੰ ਗਿਟਕਾ ਗਿਣਨ ਤੇ ਰੱਖ ਲੈ ਬੇਰੀਆਂ ਦੇ ਬੇਰ ਖਾਣੀਏ ਛੜਿਆ ਸਾਡਾ ਅੱਜ ਪੂਰੀ ਫਰੈਸ਼ ਕਰ ਦਿੱਤਾ ਤੁਸੀਂ ਸਾਰਿਆਂ ਨੂੰ ਔਰ ਕਹਿੰਦੇ ਨਾ ਕਿ ਇੱਕ ਸੁਸਤੀ ਜਿਹੜੀ ਸਵੇਰ ਨੂੰ ਪਈ ਹੁੰਦੀ ਉਹ ਸਾਰੀ ਭੱਜ ਚੁੱਕੀ ਹੋਈ ਹੈ ਸੋ ਬਹੁਤ ਵਧੀਆ ਆਲ ਦਾ ਬੈਸਟ ਤੁਹਾਡੀ ਸਾਰੀ ਟੀਮ ਨੂੰ ਕਿ ਤੁਸੀਂ ਹੁਣ ਜਿਹੜਾ ਸ਼ੋਅ ਕਰਨ ਜਾ ਰਹੇ ਹੋ ਬੈਕ ਟੂ ਲਾਈਵ ਉਹਦੇ ਵਿੱਚ ਵੀ ਤੁਸੀਂ ਇੱਦਾਂ ਹੀ ਜਿਵੇਂ ਹਮੇਸ਼ਾ ਲੋਕਾਂ ਦਾ ਇੰਜੋਏ ਕਰਾਉਂਦੇ ਹੋ ਹੁਣ ਵੀ ਧੜੱਲੇ ਦੇ ਨਾਲ ਜਿਹੜਾ ਖੂਬ ਸਾਰਾ ਇੰਜੋਏ ਕਰਾਓ ਦਸੰਬਰ ਸਾਰਿਆਂ ਦਾ ਜਿਹੜਾ ਬਹੁਤ ਵਧੀਆ ਜਿਹੜਾ ਉਹ ਚੜਾ ਦੇਵੋ ਸੋ ਮੈਂ ਮਨਦੀਪ ਜੀ ਤੁਹਾਡੇ ਨਾਲ ਗੱਲ ਕਰਨਾ ਚਾਹਾਂਗੀ ਅਖੀਰ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਸ ਵੇਲੇ ਸੋਚਦੇ ਹੋਣਗੇ ਤੁਹਾਡੇ ਈਵੈਂਟ ਦੇ ਵਿੱਚ ਸ਼ਿਰਕਤ ਕਰਨ ਦਾ ਬਕਾਇਦਾ ਕਿਹੜੇ ਪਲੈਟਫਾਰਮ 'ਤੇ ਤੁਹਾਡੇ ਨਾਲ ਕੋਂਟੈਕਟ ਕਰ ਸਕਦੇ ਨੇ ਅਤੇ ਸ਼ੋਅ ਦੀ ਪੂਰੀ ਟਾਈਮਿੰਗ ਕਿੰਨੇ ਤੋਂ ਕਿੰਨੇ ਤੱਕ ਚੱਲੇਗਾ ਅਤੇ ਕੀ ਕੁਛ ਓਵਰਆਲ ਹੋਏਗਾ ਅਖੀਰ ਦੇ ਵਿੱਚ ਇੱਕ ਵਾਰੀ ਦੱਸ ਦਿਓ ਸਾਰਿਆਂ ਨੂੰ ਮੈਂ ਦਰਸ਼ਕਾਂ ਨੂੰ ਐਂਡ 'ਤੇ ਇਹੀ ਕਹਿਣਾ ਚਾਹੂੰਗਾ ਜੀ 19 ਦਸੰਬਰ ਨੂੰ ਦਿਨ ਐਤਵਾਰ ਵਾਲੇ ਦਿਨ ਸ਼ੋਅ ਹੋਣ ਜਾ ਰਿਹਾ 5:30 ਡੋਰ ਓਪਨ ਹੋਣੇ ਨੇ ਅਤੇ 6:30 ਸ਼ੋਅ ਸ਼ੁਰੂ ਹੋ ਰਿਹਾ ਇਹ ਤਕਰੀਬਨ ਸਾਡਾ 2:30 ਤੋਂ ਸ਼ਾਮੀ 5:30 ਵਜੇ ਹਾਂਜੀ ਸ਼ਾਮੀ 5:30 ਵਜੇ
साढ़े 6 बजे शो शुरू हो जाना जी। सो एक घंटा चाहिए क्योंकि उन्होंने प्रूफ ऑफ वैक्सीनेशन सारे ने चेक करके फिर ही अंदर एंटर होने देना है। तो असं एक्सपैक्ट कर रहे हैं जी फुल सोल्ड आउट शो होगा। छेती टिकटा लै लो अपनी बैल परफॉर्मिंग आर्ट सेंटर 64 and 144 के उपर उत्थे होने जा रहा है। सानू यही अपील है कि तुसी आओ, तुसी निराश नहीं होके जाओगे। इदां दा शो होगा कि तुहानू लगेगा साडे अपने मुंडे साडे शहर दे मुंडे गा के गए ने ते किन्ना टैलेंट है इत्थे जिहड़ी इह चीज़ प्रमोट नहीं हुंदी। ते इहदे विच सारे मैं कहूंगा साडा नाम ही जिहड़ा बैक टू लाइव है इस लई रख्या है कि इहदे विच कोई रिकॉर्डेड सॉन्ग नहीं होगा। सारा 2.5-3 घंटे का शो सारा ही लाइव होगा। लाइव इंस्ट्रूमेंट होंगे, फोक इंस्ट्रूमेंट नाल होंगे, सारे सिंगर्स ही लाइव सिंग कर रहे हैं। एंड ते बोलियां दा सेशन होगा। सो तुसी आओ ते तुसी निराश नहीं होके जाओगे। तुसी टिकटां लैण लई ऑनलाइन लै सकते हो शानी पंजाब दी वैबसाइट ते spacbc.com/backtolive ते अपने पोस्टर भी शेयर कीता है तुसी उसके ऊपर QR कोड है वह भी स्कैन करके टिकट्स लै सकते हो। ते जे तुसी पिक करना चाहते हो इन परसन टिकट तुसी मैनू कॉन्टैक्ट कर सकते हो मनदीप सरकारिया नूं 604-760-9695 604-760-9695 या तुसी साडे नाल पार्टनर ਪਵਰਾਜ ਨਿੱਜਰ ਜੀ ਨੂੰ ਫੋਨ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ 604-751-4889 604-751-4879। ਤੁਸੀਂ ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਟਿਕਟਸ ਪਿਕ ਕਰ ਸਕਦੇ ਹੋ ਅਤੇ ਜਲਦੀ ਟਿਕਟਾਂ ਲੈ ਲਓ ਮੈਂ ਇਹੀ ਕਹੂੰਗਾ ਕਿਉਂਕਿ ਇਹ ਸ਼ੋਅ। ਤੇ ਖਾਣ ਪੀਣ ਦਾ ਸਾਰੇ ਲਈ ਕੀ ਇੰਤਜ਼ਾਮ ਤੁਸੀਂ ਕੀਤਾ? ਹਾਂਜੀ ਖਾਣ ਪੀਣ ਦਾ ਸਾਰੇ ਲਈ ਕੀ ਇੰਤਜ਼ਾਮ ਕੀਤਾ? ਖਾਣ ਪੀਣ ਦਾ ਜੀ ਉੱਥੇ ਹਾਲ ਤਾਂ ਹੈ ਨਹੀਂ ਹੈ, ਇਹ ਕੌਂਸਰਟ ਹਾਲ ਹੈ। ਉੱਥੇ ਉੱਥੇ ਫੂਡ ਦਾ ਤਾਂ ਨਹੀਂ ਅਰੇਂਜਮੈਂਟ ਹੁੰਦਾ ਕਿਉਂਕਿ ਜੇ ਤੁਸੀਂ ਕਰਦੇ ਅਸੀਂ ਬ੍ਰੇਕ ਵੀ ਨਹੀਂ ਰੱਖ ਰਹੇ। ਅਸੀਂ ਕਹਿ ਰਹੇ ਹਾਂ ਕਿ ਜੇ ਆਏ ਹਾਂ ਆਡੀਅੰਸ ਨੂੰ ਇਸ ਤਰ੍ਹਾਂ ਬੰਨ ਕੇ ਰੱਖੋ ਕਿ ਉਹਨਾਂ ਨੂੰ ਬਾਹਰ ਜਾਣ ਦਾ ਮੌਕਾ ਹੀ ਨਾ ਮਿਲੇ। ਘਰੋਂ ਖਾ ਕੇ ਆਏ। ਪਚਣਾ ਚਾਹੀਦਾ, ਪਾਚਣ ਸ਼ਕਤੀ ਅਸੀਂ ਪੂਰੀ ਕਰ ਦਾਂਗੇ। ਵਧੀਆ ਟਾਈਮ ਤੁਹਾਡਾ ਸਪੈਂਡ ਹੋ ਰਿਹਾ, ਤੁਹਾਨੂੰ ਖਾਣ ਵੱਲ ਨੀ ਧਿਆਨ ਦੇ ਬਿਲਕੁਲ ਠੀਕ ਹੈ। ਤੇ ਅਰਸ਼ ਤੇ ਕਰਨ, ਅਰਸ਼ ਪਹਿਲਾਂ ਤੁਹਾਡਾ ਕਮੈਂਟ ਲਈ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ? ਇਹੀ ਕਹੂੰਗਾ ਬਹੁਤ ਵਧੀਆ ਸ਼ੋਅ ਆ ਅਤੇ ਸਾਰੇ ਜ਼ਰੂਰ ਪਹੁੰਚਿਓ। ਨਵੇਂ ਨਵੇਂ ਹੈਗੇ ਤਾਂ ਪੁਰਾਣੇ ਹੀ ਆ ਕਿਉਂਕਿ ਗਾਉਂਦੇ ਆ ਰਹੇ, ਕਿਉਂਕਿ ਸਕੂਲਾਂ ਤੋਂ ਬੜਾ ਹੈ ਨਾ ਸਿੱਖਦੇ ਆਪਣੇ ਟੀਚਰਾਂ ਤੋਂ, ਅਤੇ ਹੁਣ ਤੁਹਾਡੇ ਪਿਆਰ ਦੀ ਵੀ ਲੋੜ ਆ ਅਤੇ ਤੁਸੀਂ ਜ਼ਰੂਰ ਪਹੁੰਚਿਓ। ਤੁਹਾਡਾ ਆਸ਼ੀਰਵਾਦ ਵੀ ਹੋਊਗਾ ਅਤੇ ਇੰਜੋਏ ਵੀ ਜ਼ਰੂਰ ਕਰੋਗੇ। ਬਹੁਤ ਸੋਹਣੇ ਸੁਚੱਜੇ ਅਤੇ ਤੁਹਾਨੂੰ ਆਪੇ ਨਚਾ ਨਚਾਉਣ ਵਾਲੇ ਤਾਂ ਹੈਗੇ ਆ ਸਾਰੇ ਮੁੰਡੇ ਵੀ, ਬਸ ਬਸ ਇਹਨਾਂ ਦਾ ਚੱਲੇ ਵੀ ਇਹ ਤਾਂ ਹੁਣ ਸੈਡ ਸੌਂਗ ਤੇ ਵੀ ਨਚਾ ਦੇਣਾ, ਇੰਨਾ ਵਧੀਆ ਗਾਉਂਦੇ ਆ। ਮਤਲਬ ਰੂਹ ਰਾਜੀ ਹੋ ਜੂਗੀ ਤੁਹਾਡੀ। ਤੇ ਦੇਖਣ ਵਾਲਾ ਇਹ ਸ਼ੋਅ, ਸਾਰੇ ਪਹੁੰਚੋ ਤੁਸੀਂ ਬੈਕ ਟੂ ਲਾਇਓ 19 ਦਸੰਬਰ ਨੂੰ ਬੈਲ ਆਰਟ ਸੈਂਟਰ ਸਰੀ ਵਿਖੇ। ਤੇ ਬਾਕੀ ਸਾਰੇ ਸਾਡੀ ਜਿੰਨੀ ਮਿਹਨਤ ਆ ਸਾਡੇ ਤੋਂ ਜਿੰਨੀ ਹੋ ਰਹੀ ਆ ਅਸੀਂ ਕਰ ਰਹੇ ਹਾਂ ਵੱਧ ਚੜ ਕੇ ਤੁਹਾਡੇ ਲਈ ਕਰ ਰਹੇ ਹਾਂ, ਤੇ ਤੁਸੀਂ ਜ਼ਰੂਰ ਪਹੁੰਚਿਓ। ਕਰਨ ਤੁਸੀਂ ਕੀ ਮੈਸੇਜ ਦੇਣਾ ਸਾਰਿਆਂ ਨੂੰ? ਵੈਸੇ ਸਟੂਡੈਂਟ ਜਿਹੜੇ ਵਿਹਲੇ ਹੋਗੇ ਉਹਨਾਂ ਨੂੰ ਕੀ ਮੈਸੇਜ ਦੇਣਾ? ਬਿਲਕੁਲ ਜੀ, ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿੱਦਾਂ ਸਰੀ ਦੇ ਲੋਕ ਹੈ ਨਾ, ਜਦੋਂ ਆਪਣੇ ਪੰਜਾਬ ਤੋਂ ਕੋਈ ਆਰਟਿਸਟ ਆਉਂਦਾ, ਕੋਈ ਨੋਨ ਆਰਟਿਸਟ ਆਉਂਦਾ, ਆਪਾਂ ਉਹਨੂੰ ਇੰਨਾ ਪਿਆਰ ਦਿੰਦਾ ਹਾਂ। ਸੋ ਮੈਂ ਇਹੀ ਚਾਹੁੰਦਾ ਵੀ ਲੋਕਾਂ ਨੂੰ ਗੁਜ਼ਾਰਿਸ਼ ਆ ਵੀ ਅਸੀਂ ਸਰੀ ਦੇ ਤੁਹਾਡੇ ਆਪਦੇ ਬੱਚੇ ਹਾਂ, ਸੋ ਦਿਖਾ ਦਿਉ ਵੀ ਸਰੀ ਵਾਲਿਓ ਤੁਹਾਡੇ 'ਚ ਕਿੰਨਾ ਹੈ ਨਾ, ਵੀ ਤੁਸੀਂ ਪਿਆਰ ਦਿੰਦੇ ਹੋ। ਸੋ ਆਪਦੇ ਬੱਚਿਆਂ ਨੂੰ ਪ੍ਰਮੋਟ ਕਰੋ, ਸੋ ਵੱਧ ਤੋਂ ਵੱਧ ਸ਼ੋਅ 'ਤੇ ਆਓ ਜੀ, ਅਤੇ ਅਸੀਂ ਬਾਕੀ ਮਨੋਰੰਜਨ ਦੀ ਗਰੰਟੀ ਸਾਡੀ ਹੈ ਜੀ। ਓਕੇ ਠੀਕ ਹੈ, ਉਹਨੂੰ ਹਿੱਟ ਕਰੋ ਜਿਹੜਾ ਸਰੀ 'ਚ ਹਿੱਟ ਹੈ ਉਹ ਸਾਰੀ ਦੁਨੀਆ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ, ਸਰੀ 'ਚ ਸ਼ੋਅ ਹਿੱਟ ਹੋ ਗਿਆ ਤਾਂ ਅਸੀਂ ਸਮਝਾਂਗੇ ਕਿ ਸਾਰੀ ਦੁਨੀਆ ਨੇ ਸਾਨੂੰ ਕਬੂਲ ਕਰ ਲਿਆ ਜੀ। ਜੀ ਬਿਲਕੁਲ, ਵੈਸੇ ਵੀ ਲੋਕਲ ਟੈਲੈਂਟ ਹੈ, ਬਹੁਤ ਚੰਗੀ ਚੀਜ਼ ਹੈ ਕਿ ਜੇ ਪ੍ਰਮੋਟ ਹੁੰਦਾ ਤਾਂ ਜੀ। ਥੈਂਕ ਯੂ ਸੋ ਮਚ ਤੁਹਾਡਾ ਸਾਰਿਆਂ ਦਾ ਸਟੂਡੀਓ ਦੇ ਵਿੱਚ ਆਉਣ ਦੇ ਲਈ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਨ ਲਈ। ਥੈਂਕ ਯੂ ਥੈਂਕ ਯੂ। ਸੋ ਫੋਕ ਟਰਬਨੇਟਰ ਦੀ ਟੀਮ ਤਾਂ ਜਿਹੜੀ ਹੈ ਉਹ ਪਹੁੰਚੀ ਪਹੁੰਚੀ ਨਾਲ ਸ਼ਾਨੇ ਪੰਜਾਬ ਦੀ ਟੀਮ ਵੀ ਪਹੁੰਚੀ ਹੈ। ਸੋ ਹੁਣ ਜ਼ਿਆਦਾ ਸੋਚਣ ਦੀ ਬਜਾਏ ਤਿਆਰੀ ਖਿੱਚੋ 19 ਦਸੰਬਰ ਨੂੰ ਇਸ ਈਵੈਂਟ ਦਾ ਹਿੱਸਾ ਬਣਨ ਦੇ ਲਈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਸ ਸ਼ੋਅ ਦੇ ਵਿੱਚ ਡਿਸਕਸ ਨਹੀਂ ਹੋਈਆਂ, ਪਰ ਉੱਥੇ ਸਟੇਜ 'ਤੇ ਤੁਹਾਨੂੰ ਪਰਫੋਰਮ ਕਰਦਿਆਂ ਜ਼ਰੂਰ ਉਹ ਚੀਜ਼ਾਂ ਮਿਲਣਗੀਆਂ ਐਂਡ ਮੈਨੀ ਮੋਰ, ਬਹੁਤ ਸਾਰੀਆਂ ਚੀਜ਼ਾਂ ਉੱਥੇ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਸੋ ਜਿਨ੍ਹਾਂ ਨੇ ਥਿਰਕਣਾ ਹੈ, ਜਿਨ੍ਹਾਂ ਦੇ ਜਿਹੜੇ ਕਹਿੰਦੇ ਨੇ ਨਾ ਜਦੋਂ ਤੂੰਬੀ ਵੱਜਦੀ ਹੈ, ਢੋਲ ਵੱਜਦਾ ਹੈ ਜਾਂ ਗਿਟਾਰ ਵੱਜਦਾ ਤਾਂ ਪੈਰ ਥਿਰਕਣ ਲੱਗ ਜਾਂਦੇ ਨੇ, ਸੋ ਜਿਨ੍ਹਾਂ ਦੇ ਪੈਰ ਬਹੁਤ ਜ਼ਿਆਦਾ ਥਿਰਕੇ ਨੇ ਉਹ ਤਾਂ ਸਾਰੇ ਇਸ ਈਵੈਂਟ ਦਾ ਹਿੱਸਾ ਜ਼ਰੂਰ ਬਣਿਓ। ਬਾਕੀ ਫੋਕ ਟਰਬਨੇਟਰ ਦੀ ਟੀਮ ਨੂੰ ਤੁਸੀਂ ਸਾਰੇ ਹੁਣ ਜਾਣ ਹੀ ਗਏ ਹੋ, ਮਜ਼ਾ ਜਿਹੜਾ ਬਹੁਤ ਜ਼ਿਆਦਾ ਆਉਂਦਾ ਹੈ ਜਦੋਂ ਇਹਨਾਂ ਦੇ ਕਿਸੇ ਈਵੈਂਟ ਦੇ ਵਿੱਚ ਪਹੁੰਚਦੇ ਹਾਂ ਜਾਂ ਇਹ ਕਿਸੇ ਈਵੈਂਟ ਦੇ ਵਿੱਚ ਪਹੁੰਚਦੇ ਨੇ ਤਾਂ ਉਹ ਈਵੈਂਟ ਦੇ ਵਿੱਚ ਰੌਣਕ ਆਪਣੇ ਆਪ ਲੱਗ ਹੀ ਜਾਂਦੀ ਹੈ। ਸੋ ਸਾਰੇ ਮਿਲਦੇ ਹਾਂ 19 ਦਸੰਬਰ ਨੂੰ ਇਸ ਈਵੈਂਟ ਦੇ ਵਿੱਚ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।